हाँ जी नमस्कार जी, तुहाडा सारिआं दा तुहाडे अपने चैनल टीचिंग गुरु दे उत्ते। तां जिवें आपां वोटिंग करवाई सी कि किहड़ा आपां सबजैक्ट आ ओह पहलां तिआर करवाईए, तां रीजनिंग दे जिहड़े मोस्टली कैंडिडेट सीगे जिहड़े कह रहे सी सर रीजनिंग पहलां कंप्लीट आ ओह करवा दिंदे आ। हुण तों पहलां आपां वीडियो बना रहे सी ओह मिक्स बना रहे सीगे, ते हुण आपां सोच रहे हां कि पहलां इक टॉपिक कवर कर लईए जिवें रीजनिंग हो गिआ, मैथमैटिक्स, जनरल नॉलेज, पंजाब ते मैडिकल क्वेश्चन आंसर ते इंग्लिश। ते आपां पहलां सोच रहे हां पहलां रीजनिंग दे ही सारे क्वेश्चन ओह कंप्लीट कर लईए, ते रीजनिंग दे विच आपां किहड़े किहड़े जिहड़े टॉपिक आ ओह कंप्लीट करने आ ओहदे लई वी मैं तुहानूं अपना जिहड़ा वट्सएप ग्रुप है जिहदे विच तुसीं जुड़े होए हो ओहदे विच मैं इक फोटो है ओह पाईए कि आपां पहलां इह टॉपिक है रीजनिंग दे विच ओह कवर करांगे, ठीक है जी। ते इहदे विच तुसीं कोई भी जेकर तुहानूं नहीं विचाले समझ आया, लाइव प्रीमियर इह चल रहा है, तां तुसीं अपना जिहड़ा क्वेश्चन ओह नीचे पुट ओह कर सकदे हो। ते दूजी गल मैं पहलां तुहानूं एग्जाम्पल दे के समझाऊंगा, एग्जाम्पल दे सोल्यूशन भी इहनूं किवें तुसीं देख सकदे हो, किवें इहनूं मतलब जिहड़ा इहदा आंसर है ओह किवें कढ़णा है। उस तो बाद मैं कुछ क्वेश्चन दूंगा तुहानूं एंड ते, जदों अपना सैशन खत्म हो जाऊगा, बई तुसीं इहदे आंसर है ओह दस्सो मैनूं, ते जिहड़े आंसर है ओह मैं जिहड़े आपां वट्सएप ग्रुप दे विच जुड़े होए हां उत्थे जिहड़े आंसर है ओह तुसीं उत्थे मैनूं दिखा सकदे हो, ताकि तुहाडी वी नाल नाल जिहड़ी तैयारी है ओह हुंदी रहे, ते मैनूं वी पता लगदा रहे कि तुहानूं जिहड़ा मैं पढ़ा रहा ओह चंगी तरह समझ है ओह आ रहा है, ठीक है। तो आप जो ये अपना यह एम है कि आप घट तो घट भी जेडे 70 50 या फिर 50 60 क्वेश्चन जेडे करके जाइए अज के सैशन के मतलब वीडियो विचाले स्किप ना करो, तो आप जो क्वेश्चन है वह करते रहेंगे। तो एक गल होर तुसी मतलब जेड़ा भी मैं क्वेश्चन कहूँगा वह आंसर मैं बाद चो दसूँगा, पहला तुसी दस्यो भी इहदा आंसर की है, ठीक है। नीचे लाइव सैशन अपना लाइव प्रीमियर चल रहा, तो उहदे विच तुसी कमेंट कर सकते हो, तो कमेंट सिर्फ यही करो कि जिवें ऑप्शन ए है बी है, सिर्फ ए बी सी डी यही लिखना तुहाने, ठीक है ना। जिवें इहदे विच ए बी सी डी चार ऑप्शन तुहानूं दिख रहे होने, पंज दिख रहे हैं, तो इहदे विच तुसी यही कमेंट करने कि ए है बी है सी है, इहदे नाल तुहानूं भी हौसला होगा कि हाँ मैनूं भी इहदे बारे कुछ ना कुछ नॉलेज हैगी है। तो चलो जी आपां अज दे सैशन फिर शुरू करते हैं। तो रीजनिंग का अपना अज का जिहड़ा चैप्टर रीजनिंग दे विच आपां एनालॉगी जिहड़ा हो अज ओह मतलब शुरू करन वाले हैं। तो तीन सैशन ने मैं दस्से हुए, तीन सैशन अपना आपां जिहड़े करन वाले हैं, एक तो 10 बजे है यह 10 बजे वाला है, उस तो बाद अपना जिहड़ा दूजा सैशन होगा वह 12 बजे, तो उस तो बाद जिहड़ा तीजा सैशन होगा वह अपना शाम को 4 बजे, तो तुसीं सारे उत्थे हाजिर जरूर होयो, ठीक है जी। तो पहला मैं एग्जाम्पल तो शुरू कराना, एग्जाम्पल के मैं 7-8 क्वेश्चन तुहानूं कराना भी इहनूं एवें आप देख सकते हैं, एवें इहदा आंसर कढ़ सकते हैं। उस तो बाद जिहड़े नीचे वाले क्वेश्चन होणगे मैं एक बार दिखा देना तुहानूं, ठीक है। आ देखो ये जिहड़े क्वेश्चन होणगे इहदे आंसर तुसीं दसणे ने, ठीक है, मतलब तुसीं नीचे कमेंट करते रहो ए है बी है सी है डी है जिहड़ा भी होगा, उस तो बाद मैं तुहानूं दसूंगा कि इहदा करैक्ट ऑप्शन है ते क्यों है वह भी दसूंगा मैं। दूजी गल इंग्लिश मीडियम ते पंजाबी मीडियम की जेकर हुण गल करिए, अपनी जिहड़ी वीडियो इंग्लिश मीडियम वाले भी कैंडिडेट्स ने फार्म भरे ते पंजाबी मीडियम वाले नहीं भरे, तो की गल है इंग्लिश मीडियम वाले नूं मैं इत्थे तुसीं देख रहे हो इंग्लिश मीडियम दे विच है उहनूं भी सौखा हो जाऊगा, ते पंजाबी मीडियम वाले नूं मैं तुहानूं हुण पंजाबी च गाइड कर रहा जिवें पंजाबी च दस रहा, तो सारा कुछ मैं तुहानूं पंजाबी च दसी ਉਹ ਇਹਦਾ ਕੀ ਮਤਲਬ ਹੁੰਦਾ ਹੈ ਤਾਂ ਕਿ ਪੰਜਾਬੀ ਮੀਡੀਅਮ ਵਾਲੇ ਨੂੰ ਵੀ ਸੌਖਾ ਹੋ ਜਾਵੇ, ਠੀਕ ਹੈ ਜੀ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਤਾਂ ਆਪਾਂ ਉਰੋਂ ਤੋਂ ਸ਼ੁਰੂ ਕਰ ਲੈਣਾ, ਪਹਿਲਾਂ ਐਗਜ਼ਾਮਪਲ ਕਰ ਲੈਂਦੇ ਹਾਂ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਇਹਨੂੰ ਕਿਵੇਂ ਕਿਵੇਂ ਜਿਹੜਾ ਆਪਾਂ ਦੇਖ ਸਕਦੇ ਹਾਂ। ਤਾਂ ਦੇਖੋ ਪਹਿਲਾਂ ਜਿਹੜਾ ਹੈਗਾ ਆਪਣਾ ਇਗਜ਼ਾਮਪਲ ਪਹਿਲੀ ਹੈ ਕਿ ਨਿਊਜ਼ਪੇਪਰ ਕਿੱਥੇ ਬਣਦਾ ਹੈ, ਨਿਊਜ਼ਪੇਪਰ ਬਣਦਾ ਹੈ ਪ੍ਰੈਸ ਦੇ ਵਿੱਚ, ਪ੍ਰੈਸ ਕੀ ਹੁੰਦੀ ਹੈ ਜਿੱਥੇ ਸਾਰੇ ਨਿਊਜ਼ਪੇਪਰ ਬਣਦੇ ਨੇ ਉਹਨੂੰ ਪ੍ਰੈਸ ਕਿਹਾ ਜਾਂਦਾ ਹੈ। ਅਤੇ ਹੁਣ ਕਲੋਥ ਦੀ ਗੱਲ ਕਰੀਏ ਤਾਂ ਕਲੋਥ ਕਿੱਥੇ ਬਣਦਾ ਹੈ, ਠੀਕ ਹੈ, ਇਹਦਾ ਆਂਸਰ ਕੀ ਹੋਊਗਾ। ਟੇਲਰ ਬਣਾਉਂਦਾ, ਟੈਕਸਟਾਈਲ ਬਣਾਉਂਦੇ ਨੇ, ਫਾਈਬਰ ਫੈਕਟਰੀ ਬਣਾਉਂਦੀ ਹੈ, ਫਿਰ ਮਿੱਲ ਬਣਾਉਂਦਾ। ਤੁਸੀਂ ਦੇਖਿਆ ਹੋਣਾ ਕੱਪੜੇ ਦਾ ਮਿੱਲ ਹੁੰਦੇ ਨੇ, ਠੀਕ ਹੈ ਨਾ, ਤਾਂ ਇਹਦਾ ਕਰੈਕਟ ਆਪਸ਼ਨ ਕੀ ਹੈ, ਕਰੈਕਟ ਆਪਸ਼ਨ ਇਹਦਾ ਕੀ ਹੈ, ਈ ਹੈ ਕਿ ਕੱਪੜੇ ਕਿੱਥੇ ਬਣਦੇ ਨੇ, ਉਹ ਮਿੱਲ 'ਚ ਬਣਦੇ ਨੇ। ਅਤੇ ਇਹਦਾ ਕਰੈਕਟ ਆਪਸ਼ਨ ਇਹ ਕਿਉਂ ਹੈ, ਇਹ ਵੀ ਮੈਂ ਤੁਹਾਨੂੰ ਇੱਥੇ ਸੋਲਿਊਸ਼ਨ ਦੇਖੋ, ਇਹਦਾ ਸੋਲਿਊਸ਼ਨ ਹੈ, ਇਹ ਵੀ ਦੇ ਰੱਖਿਆ ਕਿ ਇਹਦਾ ਕਰੈਕਟ ਆਪਸ਼ਨ ਕਿਉਂ ਹੈ ਇਹ, ਠੀਕ ਹੈ। ਤੁਸੀਂ ਕਹਿੰਦੇ ਫੈਕਟਰੀ 'ਚ ਵੀ ਬਣਦੇ ਨੇ, ਠੀਕ ਹੈ, ਫੈਕਟਰੀ ਦੇ ਵਿੱਚ ਤਾਂ ਕੱਪੜਾ ਬਣਦਾ, ਪਰ ਇਹਦਾ ਕਰੈਕਟ ਨੇ ਮਿੱਲ ਲੈਂਦੇ ਹਾਂ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਕੁਐਸਚਨ, ਉਸ ਤੋਂ ਬਾਅਦ ਬੰਬੇ ਕੀ ਹੈ, ਬੰਬੇ ਮਹਾਰਾਸ਼ਟਰ, ਇਹ ਇਹਦੇ ਨਾਲ ਕੀ ਕਿਵੇਂ ਜੁੜ ਰਿਹਾ, ਮਹਾਰਾਸ਼ਟਰ ਦੀ ਕੀ ਹੈ ਇਹ ਕੈਪੀਟਲ ਹੈ, ਠੀਕ ਹੈ, ਇਹ ਸਟੇਟ ਹੈ, ਇਹਦੀ ਕੈਪੀਟਲ ਕੀ ਹੈ, ਬੰਬੇ। ਹੁਣ ਤੁਸੀਂ ਦੱਸਣਾ ਤ੍ਰਿਵਨਥਰਮਪੁਰਮ ਦੀ ਜਿਹੜੀ ਕੈਪੀਟਲ ਹੈ ਉਹ ਕੀ ਹੋਊਗੀ, ਠੀਕ ਹੈ। ਤਾਂ ਇਹਦੇ ਵਿੱਚ ਦੇਖੋ ਕਲਕੱਤਾ, ਗੁਜਰਾਤ, ਰਾਜਸਥਾਨ, ਕੇਰਲਾ, ਸਿੱਕਿਮ, ਤਾਂ ਇਹਦੀ ਕਰੈਕਟ ਆਪਸ਼ਨ ਕੀ ਹੈ, ਇਹਦਾ ਕਰੈਕਟ ਆਪਸ਼ਨ ਹੈ ਕੇਰਲਾ। ਕਿਉਂ, ਕੇਰਲਾ ਕੀ ਹੈ, ਤ੍ਰਿਵਨਥਮਪੁਰਮ ਦੀ ਕੀ ਹੈ, ਇਹਦੀ ਸਟੇਟ ਦੀ ਇਹ ਕੈਪੀਟਲ ਹੈ, ਠੀਕ ਹੈ ਜੀ। ਐਵੇਂ ਤੁਸੀਂ ਜਿਹੜੇ ਸੋਲਵ ਕਰਨੇ ਅਲੱਗ ਅਲੱਗ ਤਰ੍ਹਾਂ ਦੇ ਵੀ ਆਉਣਗੇ, ਜਿਵੇਂ ਕੋਈ ਕੈਪੀਟਲ 'ਤੇ ਆ ਗਿਆ, ਕੋਈ ਕੱਪੜੇ 'ਤੇ ਆ ਗਿਆ, ਕੋਈ ਪੈਨ ਪੈਨਸਿਲ 'ਤੇ ਆ ਗਿਆ, ਇਹ ਤੁਸੀਂ ਆਪਦਾ ਦਿਮਾਗ ਅਲਰਟ ਰੱਖਣਾ ਉੱਥੇ ਕਿ ਹਾਂ ਮੈਂ ਕੀ ਟਿੱਕ ਮਾਰਨੀ ਹੈ ਉੱਥੇ, ਠੀਕ ਹੈ ਜੀ। ਆਪਾਂ ਪੂਰਾ ਟ੍ਰੈਂਡ ਬਣਾ ਦਾਂਗੇ ਤੁਹਾਨੂੰ ਅੱਡ ਅੱਡ ਟਾਈਪ ਦੇ ਸਾਰੇ, ਕਿਉਂਕਿ ਆਪਾਂ ਘੱਟ ਤੋਂ ਘੱਟ 50 ਦੇ 60 ਸਵਾਲ ਕਰਾਂਗੇ, ਤਾਂ ਛੇਤੀ ਛੇਤੀ ਆਪਾਂ ਕਰਦੇ ਹਾਂ। ਉਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਇਹ ਹੈ, ਜਿਵੇਂ ਐਗਜ਼ਾਮਪਲ 3 ਕੀ ਹੈ, ਵਿਜੀਲੈਂਟ ਅਤੇ ਅਲਰਟ। ਹੁਣ ਵਾਏਬਲ ਇਹਦਾ ਤੁਸੀਂ ਦੱਸਣਾ ਕੀ ਹੈ,
ਇਹ ਕੀ ਹੈ ਵਿਜੀਲੈਂਟ ਕੀ ਹੈ ਇਹਦਾ ਅਲਰਟ ਦਾ ਇਹ ਸਾਈਨੋਨੀਅਮ ਹੈ ਠੀਕ ਹੈ ਮੈਂ ਤੁਹਾਨੂੰ ਪੜ੍ਹਾਏ ਹੋਏ ਸਾਈਨੋਨੀਅਮ ਅਤੇ ਐਂਟੋਨੀਅਮ ਦੋ ਚੀਜ਼ਾਂ ਮੈਂ ਤੁਹਾਨੂੰ ਪੜ੍ਹਾਈਆਂ ਹੋਈਆਂ ਨੇ ਠੀਕ ਹੈ ਤਾਂ ਵਿਜੀਲੈਂਟ ਕੀ ਅਲਰਟ ਦਾ ਸਾਈਨੋਨੀਅਮ ਹੈ ਐਵੇਂ ਤੁਸੀਂ ਦੱਸਣੇ ਕਿ ਵਾਇਏਬਲ ਦਾ ਜਿਹੜਾ ਸਾਈਨੋਨੀਅਮ ਉਹ ਕੀ ਹੋਊਗਾ ਤਾਂ ਵਾਇਏਬਲ ਦਾ ਸਾਈਨੋਨੀਅਮ ਕੀ ਹੈ ਫਿਜੀਬਲ ਠੀਕ ਹੈ ਜੀ ਬਾਕੀ ਤਾਂ ਤੁਸੀਂ ਸਾਰੇ ਆਪਸ਼ਨਾਂ 'ਚ ਦੇਖ ਸਕਦੇ ਹੋ ਇਹਦਾ ਕਰੈਕਟ ਆਪਸ਼ਨ ਹੈ ਫਿਜੀਬਲ ਉਸ ਤੋਂ ਬਾਅਦ ਨੈਕਸਟ ਕੁਸ਼ਚਨ ਹੈ ਡਾਕਟਰ ਨਰਸ ਠੀਕ ਹੈ ਡਾਕਟਰ ਦੇ ਨਾਲ ਕੌਣ ਹੁੰਦਾ ਹੈ ਨਰਸ ਹੁੰਦਾ ਹੁਣ ਉਹੀ ਦੱਸਣਾ ਤੁਸੀਂ ਫੋਲੋ ਜਿਹੜੇ ਫੋਲੋਅਰ ਹੁੰਦੇ ਨੇ ਉਹਨਾਂ ਨਾਲ ਕੀ ਕੌਣ ਹੁੰਦਾ ਹੈ ਠੀਕ ਹੈ ਫੋਲੋਅਰ ਕਿਹਦੇ ਪਿੱਛੇ ਆਪਾਂ ਜਾਂਦੇ ਹਾਂ ਆਪਣੇ ਅੱਗੇ ਕੋਈ ਲੀਡਰ ਹੋਊਗਾ ਫੋਲੋਅਰ ਕੌਣ ਹੁੰਦੇ ਨੇ ਜਿਹੜੇ ਉਹਨੂੰ ਫੋਲੋ ਕਰਦੇ ਨੇ ਫੋਲੋ ਯਾਨੀ ਕਿ ਕੋਈ ਆਪਾਂ ਨੂੰ ਕੋਈ ਗਾਈਡ ਕਰੇ ਬਈ ਇਹ ਕੰਮ ਐਵੇਂ ਐਵੇਂ ਕਰਨਾ ਠੀਕ ਹੈ ਤਾਂ ਆਪਣਾ ਇੱਕ ਕੌਣ ਹੋਊਗਾ ਆਪਣੇ ਅੱਗੇ ਲੀਡਰ ਹੋਊਗਾ ਫਿਰ ਇਹ ਲੀਡਰ ਹੋਊਗਾ ਤਾਂ ਆਪਾਂ ਉਹਨੂੰ ਫੋਲੋ ਕਰ ਸਕਦੇ ਹਾਂ ਠੀਕ ਹੈ ਤਾਂ ਇਹਦਾ ਕਰੈਕਟ ਆਪਸ਼ਨ ਕੀ ਹੈ ਲੀਡਰ ਆਪਸ਼ਨ ਬੀ ਨੈਕਸਟ ਆਪਣੇ ਲਵੇ ਕੀ ਹੈ ਨੈਕਸਟ ਆਪਣੇ ਲਵੇ ਕਿੱਥੇ ਆਪਾਂ ਆ ਗਏ ਹਾਂ ਨੈਕਸਟ ਕੁਸ਼ਚਨ ਕੀ ਹੈ ਕੈਟਲ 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 ਦਾ ਕੀ ਹੁੰਦਾ ਹਰਡ ਤਾਂ ਹੁਣ ਜਿਹੜਾ ਸ਼ੀਪ ਹੈ ਉਹਦੇ ਕੈਟਲ ਮਤਲਬ ਇਹ ਕਿਹਨੂੰ ਕਿਹਾ ਜਾਂਦਾ ਕੈਟਲ ਹਰਡ ਕਿਹਨੂੰ ਕਿਹਾ ਜਾਂਦਾ ਕੈਟਲ ਦੇ ਗਰੁੱਪ ਨੂੰ ਹਰਡ ਹੈ ਉਹ ਕਿਹਾ ਜਾਂਦਾ ਤਾਂ ਹੁਣ ਜਿਹੜੀ ਸ਼ਿਪ ਹੁੰਦੀ ਹੈ ਭੇਡ ਹੁੰਦੀ ਹੈ ਉਹਦੇ ਝੁੰਡ ਨੂੰ ਆਪਾਂ ਕੀ ਕਹਿੰਦੇ ਹਾਂ ਜਿਵੇਂ ਕੈਟਲ ਦੇ ਝੁੰਡ ਨੂੰ ਹਰਡ ਕਹਿੰਦੇ ਅਤੇ ਸ਼ਿਪ ਦੇ ਝੁੰਡ ਨੂੰ ਕੀ ਕਿਹਾ ਜਾਂਦਾ ਉਹ ਤੁਸੀਂ ਦੱਸਣਾ ਤਾਂ ਇਹਦਾ ਕਰੈਕਟ ਆਪਸ਼ਨ ਕੀ ਹੈ ਆਪਸ਼ਨ ਏ ਫਲੋਕ ਸ਼ਿਪ ਜਿਹੜੀ ਭੇਡ ਨੇ ਜੇਕਰ ਉਹ ਝੁੰਡ 'ਚ ਖੜੀਆਂ ਨੇ ਉਹਨੂੰ ਫਲੋਕ ਕਿਹਾ ਜਾਂਦਾ ਤਾਂ ਇਹ ਆਪਾਂ ਪੰਜ ਕੁਸ਼ਚਨ ਤੁਹਾਨੂੰ ਸਮਝ ਆ ਗਿਆ ਹੋਣਾ ਬੇਸਿਕ ਜਿਹਾ ਵੀ ਆਪਾਂ ਇਹਦੇ ਵਿੱਚ ਕਰਕੇ ਰਹੇ ਹਾਂ ਅਤੇ ਆਪਾਂ ਨੇ ਕੀ ਕਰਨਾ ਤੁਸੀਂ ਵੀ ਨੀਚੇ ਆਪਾਂ ਆਪਣੇ ਜਿਹੜੇ ਕਮੈਂਟ ਉਹ ਕਰਦੇ ਰਹੋ ਕਿ ਇਹਦਾ ਆਪਸ਼ਨ ਏ ਹੈ ਬੀ ਹੈ ਸੀ ਹੈ ਡੀ ਹੈ ਤਾਂ ਕਿ ਤੁਹਾਨੂੰ ਹੀ ਹੌਸਲਾ ਹੋਊਗਾ ਦੇਖੋ ਇੱਧਰ ਮੈਂ ਤਾਂ ਆਂਸਰ ਦੱਸਣਾ ਹੀ ਹੈ ਪਰ ਫਿਰ ਵੀ ਤੁਸੀਂ ਇੱਕ ਵਾਰ ਕੁਛ ਤੁੱਕਾ ਤਾਂ ਮਾਰੋ ਚੱਲ ਨਹੀਂ ਤਾਂ ਕੁਛ ਵੀ ਨਹੀਂ ਪਤਾ ਤਾਂ ਤੁੱਕਾ ਤਾਂ ਮਾਰੋ ਏ ਬੀ ਸੀ ਕੁਛ ਤਾਂ ਲਿਖੋ ਤਾਂ ਕਿ ਬਸ ਬਾਕੀਆਂ ਨੂੰ ਵੀ ਪਤਾ ਲੱਗਦਾ ਰਹੇ ਅਤੇ ਤੁਹਾਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੰਨਾ ਕੁ ਇਹਦੇ ਬਾਰੇ ਜਾਣਦੇ ਹੋ ਠੀਕ ਹੈ ਜੀ ਹੁਣ ਆਪਣੇ ਆ ਗਏ ਕੁਸ਼ਚਨ ਇਹਦੇ ਬਾਰੇ ਤੁਸੀਂ ਹੁਣ ਦੱਸਣਾ ਮੈਨੂੰ ਕਿ ਇਹਦਾ ਕੀ ਆਪਸ਼ਨ ਹੋਊਗਾ ਕੀ ਕਰੈਕਟ ਆਪਸ਼ਨ ਹੋਊਗਾ ਠੀਕ ਹੈ ਅਤੇ ਜਿਹੜੇ ਕੈਂਡੀਡੇਟ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੀਆਂ ਤਾਂ ਉਹਨੂੰ ਲਾਈਕ ਜ਼ਰੂਰ ਕਰਿਓ ਅਸੀਂ ਡੇਲੀ ਇੱਕ ਹਫ਼ਤਾ ਇੱਕ ਮਹੀਨਾ ਆਪਣੇ ਲਵੇ ਸਿਲੇਬਸ ਕੰਪਲੀਟ ਕਰਨ ਵਾਸਤੇ ਤਾਂ ਇੱਕ ਮਹੀਨੇ 'ਚ ਆਪਾਂ ਸਾਰੇ ਟੋਪਿਕ ਹੈ ਉਹ ਕੰਪਲੀਟ ਉਹ ਕਰ ਲੈਣੇ ਆ ਠੀਕ ਹੈ ਜੀ ਨੋਟਸ ਵੀ ਤੁਹਾਨੂੰ ਪ੍ਰੋਵਾਈਡ ਕੀਤੇ ਜਾ ਰਹੇ ਨੇ ਆਹ ਜਿਹੜੇ ਮੈਂ ਪੜ੍ਹਾ ਰਿਹਾ ਇਹਦੇ ਦੇਖੋ ਹੁਣ ਇਹਦੇ ਵਿੱਚ ਘੱਟ ਤੋਂ ਘੱਟ 200 ਸਵਾਲ ਹੋਣੇ ਤਾਂ ਆਪਾਂ ਸਾਰੇ ਤਾਂ ਨਹੀਂ ਕਵਰ ਕਰ ਸਕਦੇ ਤਾਂ ਕਰਕੇ ਆਪਾਂ ਬਾਕੀ ਜੇ ਨੋਟਸ ਆ ਉਹ ਪ੍ਰੋਵਾਈਡ ਕਰਵਾ ਦਿੰਦੇ ਹਾਂ ਤੁਹਾਨੂੰ ਵਟਸਐਪ ਗਰੁੱਪ ਦੇ ਵਿੱਚ ਠੀਕ ਹੈ ਤਾਂ ਹੁਣ ਚਲੋ ਇਹ ਕੁਸ਼ਚਨ ਹੈ ਹੁਣ ਇਹ ਤੁਸੀਂ ਦੱਸਣਾ ਮੈਨੂੰ ਕਿ ਇਹਦਾ ਆਂਸਰ ਕੀ ਹੋਊਗਾ ਪੰਜ ਕੁਸ਼ਚਨ ਆਪਾਂ ਨੇ ਕਰ ਲਏ ਨਾ ਹੁਣ ਚਲੋ ਚੱਲਦੇ ਹਾਂ ਪਹਿਲੇ ਕੁਸ਼ਚਨ 'ਤੇ ਆਪਣੇ ਇਗਜ਼ਾਮਪਲਾਂ 'ਤੇ ਮੂਨ ਦੀ ਸੈਟੇਲਾਈਟ ਠੀਕ ਹੈ ਮੂਨ ਦੀ ਸੈਟੇਲਾਈਟ ਅਰਥ ਦਾ ਕੀ ਹੋਊਗਾ ਹੁਣ ਇਹ ਤੁਸੀਂ ਦੱਸਣਾ ਕਿ ਹੁਣ ਛੇਤੀ ਛੇਤੀ ਨੀਚੇ ਲਿਖੋ ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਜੇਕਰ ਆਪਾਂ ਥੋੜ੍ਹਾ ਰੁਕ ਰੁਕ ਕੇ ਚੱਲਾਂਗੇ ਤਾਂ ਆਪਾਂ ਕੰਟੀਨਿਊਸਲੀ ਚੱਲਾਂਗੇ ਤਾਂ ਤੁਸੀਂ ਜਲਦੀ ਜਲਦੀ ਇਹਦੇ ਏ ਬੀ ਸੀ ਜਿਹੜੇ ਆਪਸ਼ਨ ਹੈ ਉਹ ਦਿੰਦੇ ਰਹੋ ਤਾਂ ਕਰਕੇ ਫਿਰ ਆਪਾਂ ਇਹਦੇ ਜਿਹੜੇ ਸੋਲਿਊਸ਼ਨ ਉਹ ਵੀ ਤੁਹਾਨੂੰ ਜਲਦੀ ਜਲਦੀ ਦੱਸਦੇ ਜਾਈਏ ਠੀਕ ਹੈ ਤਾਂ ਇਹਦਾ ਕਰੈਕਟ ਆਪਸ਼ਨ ਕਿਹੜਾ ਹੋਊਗਾ ਉਹ ਹੋਊਗਾ ਪਲੈਨਟ ਠੀਕ ਹੈ ਜਿਵੇਂ ਮੂਨ ਦਾ ਕੀ ਹੈ ਸੈਟੇਲਾਈਟ ਹੈ ਅਤੇ ਅਰਥ ਦਾ ਕੀ ਹੈ ਠੀਕ ਹੈ ਅਰਥ ਦੇ ਕੀ ਨੇ ਅਰਥ ਦੇ ਪਲੈਨਟ ਨੇ ਠੀਕ ਹੈ ਜੀ ਉਸ ਤੋਂ ਬਾਅਦ ਨੈਕਸਟ ਕੁਸ਼ਚਨ ਹੈ ਆਪਣਾ ਨੈਕਸਟ ਕੁਸ਼ਚਨ ਕੀ ਹੈ ਫੋਰਕਾਸਟ ਫੋਰਕਾਸਟ ਕੀ ਹੁੰਦਾ ਅੱਗੇ ਦੱਸਣਾ ਜਿਵੇਂ ਤੁਸੀਂ ਵੈਦਰ ਫੋਰਕਾਸਟ ਦੇਖਦੇ ਹੋਊਗੇ ਆਪਣੇ ਫੋਨ 'ਤੇ ਕਿ ਕੱਲ੍ਹ ਨੂੰ ਮੀਂਹ ਪਊਗਾ ਜਾਂ ਨਹੀਂ ਪਊਗਾ ਇਹ ਹੁੰਦਾ ਫੋਰਕਾਸਟ ਇਹ ਫੋਰਕਾਸਟ ਕਿਹਦਾ ਹੁੰਦਾ ਫਿਊਚਰ ਦਾ ਹੁੰਦਾ ਅਤੇ ਐਵੇਂ ਰਿਗਰੈਟ ਕਿਹਦਾ ਹੁੰਦਾ ਰਿਗਰੈਟ ਕਿਹਦੇ ਵਾਸਤੇ ਆਪਾਂ ਯੂਜ਼ ਕਰਦੇ ਹਾਂ ਜਲਦੀ ਆਪਸ਼ਨ ਦਿਓ ਨੀਚੇ ਰਿਗਰੈਟ ਆਪਾਂ ਯੂਜ਼ ਕਰਦੇ ਹਾਂ ਕਿਹਦੇ ਵਾਸਤੇ ਪਾਸਟ ਵਾਸਤੇ ਜਿਹੜਾ ਬੀਤ ਗਿਆ ਉਹਦੇ ਵਾਸਤੇ ਆਪਾਂ ਰਿਗਰੈਟ ਯੂਜ਼ ਕਰਦੇ ਹਾਂ ਠੀਕ ਹੈ ਰਿਗਰੈਟ ਕੀ ਹੁੰਦਾ ਪਛਤਾਵਾ ਬਈ ਆਪ ਪਛਤਾਏ ਹੋਤ ਕਿਆ ਜਬ ਚਿੜੀਆਂ ਚੁੱਗੀ ਖੇਤ ਇਹ ਤੁਸੀਂ ਦੇਖ ਇੱਕ ਕਹਾਵਤ ਸੁਣੀ ਹੋਣੀ ਠੀਕ ਹੈ ਨਾ ਤਾਂ ਇਹ ਕਿਹਦੇ ਵਾਸਤੇ ਹੁੰਦਾ ਪਾਸਟ ਵਾਸਤੇ ਜਿਹਦਾ ਬੀਤ ਗਿਆ ਉਹਦਾ ਕੀ ਅਫਸੋਸ ਕਰਨਾ ਹੁਣ ਉਸ ਤੋਂ ਬਾਅਦ ਤੀਜਾ ਕੁਸ਼ਚਨ ਇਨਫਲੂਐਂਜਾ ਇਨਫਲੂਐਂਜਾ ਕੀ ਹੈ ਇੱਕ ਵਾਇਰਸ ਹੈ ਐਵੇਂ ਟਾਈਫਾਇਡ ਤੁਸੀਂ ਦੱਸਣਾ ਕਿ ਟਾਈਫਾਇਡ ਕੀ ਚੀਜ਼ ਹੈ ਠੀਕ ਹੈ ਇਹ ਕੀ ਹੈ ਇਹਦੇ ਨਾਲ ਇਹ ਇੱਕ ਦੂਜੇ ਨਾਲ ਫੈਲੀ ਹੋਈ ਬਿਮਾਰੀ ਹੈ ਠੀਕ ਹੈ ਇਨਫਲੂਐਂਜਾ ਨਾਲ ਕੀ ਹੁੰਦਾ ਵਾਇਰਸ ਫੈਲਦਾ ਐਵੇਂ ਟਾਈਫਾਇਡ ਨਾਲ ਕੀ ਹੋਊਗਾ ਉਹ ਤੁਸੀਂ ਦੱਸਣਾ ਕਿ ਟਾਈਫਾਇਡ ਕਿਹਦੇ ਵੀ ਇਹ ਕਿਹਦੇ ਨਾਲ ਇਹ ਹੋਊਗਾ ਬੈਕਟੀਰੀਆ ਨਾਲ ਠੀਕ ਹੈ ਇਹਦਾ ਡੀ ਹੈ ਜਿਹੜਾ ਉਹ ਕਰੈਕਟ ਆਪਸ਼ਨ ਹੈ ਠੀਕ ਹੈ ਹੁਣ ਅੱਗੇ ਚੱਲਦੇ ਹਾਂ ਆਪਾਂ ਫੋਰਥ ਕੁਸ਼ਚਨ 'ਤੇ ਫੋਰਥ ਕੁਸ਼ਚਨ ਕੀ ਹੈ ਫੀਅਰ ਫੀਅਰ ਕੀ ਹੁੰਦਾ ਡਰ ਡਰ ਕੀ ਹੁੰਦਾ ਥਰੈਟ ਠੀਕ ਹੈ ਤਾਂ ਇਹਦਾ ਜੇਕਰ ਫੀਅਰ ਦਾ ਥਰੈਟ ਹੈ ਤਾਂ ਐਂਗਰ ਦਾ ਕੀ ਹੋਊਗਾ ਫੀਅਰ ਡਰ ਜਦੋਂ ਆਪਾਂ ਨੂੰ ਡਰ ਲੱਗਦਾ ਉਦੋਂ ਆਪਾਂ ਨੂੰ ਮਤਲਬ ਫੀਅਰ ਦਾ ਕੀ ਹੁੰਦਾ ਥਰੈਟ ਤਾਂ ਐਂਗਰ ਦਾ ਹੁਣ ਤੁਸੀਂ ਦੱਸੋ ਮੈਨੂੰ ਜਿਹੜਾ ਫੋਰਥ ਆਪਸ਼ਨ ਹੈ ਇਹਦਾ ਕੀ ਹੋਊਗਾ ਠੀਕ ਹੈ ਤਾਂ ਜਿਹੜਾ ਇਹਦਾ ਕਰੈਕਟ ਆਪਸ਼ਨ ਹੈ ਫੋਰਥ ਦਾ ਉਹ ਕੀ ਹੈ ਆਪਸ਼ਨ ਸੀ ਉਹ ਕੀ ਹੁੰਦਾ ਆਪਣਾ ਪ੍ਰੋਵੋਕੇਸ਼ਨ ਠੀਕ ਹੈ ਜੀ ਐਂਗਰ ਨਾਲ ਕੀ ਹੋਊਗਾ ਪ੍ਰੋਵੋਕੇਸ਼ਨ ਅਤੇ ਥਰੈਟ ਨਾਲ ਕੀ ਹੋਊਗਾ ਫੀਅਰ ਕਿਉਂਕਿ ਇੱਕ ਦੂਜੇ ਦੇ ਇਹ ਮੇਲ ਖਾਂਦੇ ਨੇ ਉਸ ਤੋਂ ਬਾਅਦ ਕੀ ਹੁੰਦਾ ਮੈਲਟ ਕੀ ਮੈਲਟ ਮੈਲਟ ਮਤਲਬ ਪਿੰਗਲਣਾ ਪਿੰਗਲੂਗਾ ਕੀ ਲਿਕੁਇਡ ਜਿਹੜੀ ਚੀਜ਼ ਪਿੰਗਲ ਕੇ ਉਹ ਲਿਕੁਇਡ ਬਣ ਜੂਗੀ ਕੋਈ ਵੀ ਚੀਜ਼ ਮੈਲਟ ਹੋ ਕੇ ਕੀ ਬਣ ਗਈ ਉਹ ਲਿਕੁਇਡ ਬਣ ਗਈ ਠੀਕ ਹੈ ਯਾਨੀ ਕਿ ਇੱਕ ਦੂਜੇ ਤੇ ਇੱਕ ਇਹ ਤੋਂ ਨਿਕਲ ਕੇ ਆਈ ਹੈ ਮੈਲਟ ਹੋ ਕੇ ਕੋਈ ਚੀਜ਼ ਮੈਲਟ ਹੋ ਗਈ ਤਾਂ ਲਿਕੁਇਡ ਬਣ ਗਈ ਇਹ ਤੋਂ ਨਿਕਲ ਕੇ ਆਈ ਹੈ ਹੁਣ ਫ੍ਰਿਜ ਦਾ ਦੱਸੋ ਕੀ ਬਣ ਸਕਦਾ ਆਈਸ ਕੰਡੈਂਸ ਸੋਲਿਡ ਅਤੇ ਕ੍ਰਿਸਟਲ ਪੰਜਵੇਂ ਦਾ ਕੀ
ਇਹ ਕੋਈ ਇੰਸਟਰੂਮੈਂਟ ਹੈ ਨਾ ਕਲੋਕ ਕੋਈ ਸਾਧਨ ਹੈ ਆਪਣੇ ਲਵੇ ਉਹ ਟਾਈਮ ਦੱਸਦਾ ਅਤੇ ਥਰਮਾਮੀਟਰ ਐਵੇਂ ਕੀ ਦੱਸਦਾ ਆਪਾਂ ਨੂੰ ਇਹਦਾ ਕਰੈਕਟ ਆਪਸ਼ਨ ਜਲਦੀ ਜਲਦੀ ਨੀਚੇ ਕਮੈਂਟ ਕਰੋ ਤਾਂ ਇਹਦਾ ਕਰੈਕਟ ਆਪਸ਼ਨ ਕੀ ਆਪਣੇ ਲਵੇ ਟੈਂਪਰੇਚਰ ਥਰਮਾਮੀਟਰ ਆਪਾਂ ਨੂੰ ਕੀ ਦੱਸਦਾ ਟੈਂਪਰੇਚਰ ਕਿਸੇ ਵੀ ਚੀਜ਼ ਦਾ ਉਹ ਦੱਸਦਾ ਠੀਕ ਹੈ ਜੀ ਨੈਕਸਟ ਕੁਸ਼ਚਨ ਦੇਖਦੇ ਹਾਂ ਆਪਾਂ ਸੈਵਨਥ ਕੁਸ਼ਚਨ ਇਹ ਸੈਵਨ ਦੇ ਉੱਤੇ ਗਲਤੀ ਨਾਲ ਇੱਕ ਪੈ ਗਿਆ ਹੋਣਾ ਸੈਵਨਥ ਕੁਸ਼ਚਨ ਕੀ ਹੈ ਮੁਸਲਿਮ ਕਿੱਥੇ ਰਹਿੰਦੇ ਨੇ ਅਤੇ ਐਵੀ ਮੁਸਲਿਮ ਜੇਕਰ ਮਸਜਿਦ 'ਚ ਰਹਿੰਦੇ ਨੇ ਤਾਂ ਸਿੱਖ ਕਿੱਥੇ ਰਹਿੰਦੇ ਨੇ ਉਹ ਆਪਣਾ ਕਿੱਥੇ ਰਹਿੰਦੇ ਆਪਾਂ ਗੁਰਦੁਆਰੇ 'ਚ ਠੀਕ ਹੈ ਨਾ ਸਿੱਖ ਕਿੱਥੇ ਹੁੰਦੇ ਨੇ ਗੁਰਦੁਆਰੇ ਅਤੇ ਮੁਸਲਿਮ ਹੁੰਦੇ ਨੇ ਜਾਂ ਫਿਰ ਐਂ ਕਹਿ ਲਓ ਮੁਸਲਿਮ ਮੋਸਕਿਊ ਜਾਂਦੇ ਨੇ ਮਸਜਿਦ ਜਾਂਦੇ ਨੇ ਸਿੱਖ ਗੁਰਦੁਆਰੇ ਜਾਂਦੇ ਨੇ ਮੱਥਾ ਟੇਕਣ ਵਾਸਤੇ ਠੀਕ ਹੈ ਅੱਠਵਾਂ ਕੁਸ਼ਚਨ 'ਤੇ ਆਪਾਂ ਦੇਖਦੇ ਹਾਂ ਪਾਉਂ ਕੈਟ ਹੂਫ ਕਿਹਦੇ ਹੋਣਗੇ ਹੁਣ ਜਿਹੜਾ ਪਾਉਂ ਕਿਹਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਕੈਟ ਦਾ ਜਿਹੜਾ ਪੈਰ ਹੁੰਦਾ ਉਹਦੇ ਵਾਸਤੇ ਪਾਉਂ ਇਸਤੇਮਾਲ ਕੀਤਾ ਜਾਂਦਾ ਠੀਕ ਹੈ ਅਤੇ ਹੂਫ ਹੈ ਉਹ ਕਿਹਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੁਣ ਜਿਹੜੀ ਇਹ ਹੂਫ ਕਿਹਦੇ ਪੈਰ ਨੂੰ ਹੂਫ ਕਿਹਾ ਜਾਂਦਾ ਉਹ ਤੁਸੀਂ ਦੱਸਣਾ ਹੈ ਤਾਂ ਇਹਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੈ ਹੋਰਸ ਯਾਨੀ ਕਿ ਘੋੜਾ ਘੋੜੇ ਦੇ ਪੈਰ ਨੂੰ ਹੂਫ ਕਹਿੰਦੇ ਨੇ ਬਿੱਲੀ ਦੇ ਪੈਰ ਨੂੰ ਪਾਉਂ ਕਿਹਾ ਜਾਂਦਾ ਠੀਕ ਹੈ ਨਾਈਨਥ ਕੁਸ਼ਚਨ ਦੇਖਦੇ ਹਾਂ ਆਪਾਂ ਨਾਈਨਥ ਕੁਸ਼ਚਨ ਕੀ ਹੈ ਆਈ ਅੱਖ ਅੱਖ ਦੇ ਵਿੱਚ ਕੀ ਹੁੰਦਾ ਮਾਈਪੀਆ ਮਾਈਪੀਆ ਕੀ ਇੱਕ ਬਿਮਾਰੀ ਦਾ ਨਾਮ ਹੈ ਡਿਜ਼ੀਜ਼ ਹੈ ਮਾਈਪੀਆ ਹੋ ਗਿਆ ਹਾਈਪਰਮੋਤੀਆ ਹੋ ਗਿਆ ਠੀਕ ਹੈ ਇਹ ਬਿਮਾਰੀਆਂ ਦੇ ਨਾਮ ਨੇ ਤਾਂ ਅੱਖ ਦੇ ਵਿੱਚ ਹੁੰਦੀ ਹੈ ਇਹ ਅੱਖ ਦੇ ਵਿੱਚ ਮਾਈਪੀਆ ਹੁੰਦਾ ਅਤੇ ਐਵੇਂ ਜੇ ਆਪਣਾ ਜਿਹੜਾ ਟੀਥ ਹੈ ਉਹਦੇ ਵਿੱਚ ਕੀ ਹੋਊਗਾ ਫਿਰ ਠੀਕ ਹੈ ਟੀਥ ਦੇ ਵਿੱਚ ਕੀ ਹੋਊਗਾ ਇਹ ਤੁਸੀਂ ਆਪਸ਼ਨ ਜਲਦੀ ਜਲਦੀ ਨੀਚੇ ਕਮੈਂਟ ਕਰੋ ਟੀਥ ਦੇ ਵਿੱਚ ਕੀ ਹੋਊਗਾ ਪਾਇਰੀਆ ਠੀਕ ਹੈ ਉਹ ਕਹਿੰਦਾ ਪਾਇਰੀਆ ਅਤੇ ਇਹ ਤੁਸੀਂ ਐਡ ਵੀ ਦੇਖੀ ਹੋਣੀ ਕੋਲਗੇਟ ਦੀ ਜਿਹੜੀ ਐਡ ਹੁੰਦੀ ਹੈ ਨਾ ਉਹਦੇ ਵਿੱਚ ਪਾਇਰੀਆ ਦਿਖਾਉਂਦੇ ਨੇ ਕਿ ਟੀਥ ਦੇ ਵਿੱਚ ਪਾਇਰੀਆ ਹੋ ਗਿਆ ਠੀਕ ਹੈ ਜੀ ਨੈਕਸਟ ਕੁਸ਼ਚਨ ਆਪਣਾ ਟਰੈਕਟਰ ਇਹ ਆਪਾਂ ਨੂੰ ਪਤਾ ਟਰੈਕਟਰ ਨਾਲ ਕੀ ਹੁੰਦਾ ਟਰੈਲਰ ਟਰੇਲੀ ਟਰਾਲੀ ਕਹਿ ਲਓ ਟਰੈਕਟਰ ਨਾਲ ਟਰਾਲੀ ਜੁੜੀ ਹੁੰਦੀ ਹੈ ਤਾਂ ਹੋਰਸ ਨਾਲ ਕੀ ਹੋਊਗਾ ਠੀਕ ਹੈ ਤਾਂ ਹੋਰਸ ਨਾਲ ਕੀ ਜੁੜਿਆ ਹੋਊਗਾ ਦਸਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੈ ਕਾਰਟ ਹੋਰਸ ਨਾਲ ਬੱਗੀ ਜੁੜੀ ਹੁੰਦੀ ਹੈ ਠੀਕ ਹੈ ਜੀ ਸਕ੍ਰਿਬਲ ਰਾਈਟ ਸਟੈਮਰ ਤੇ ਕੀ ਹੋਊਗਾ ਸਕ੍ਰਿਬਲ ਤੇ ਜੇਕਰ ਆਪਾਂ ਲਿਖਦੇ ਹਾਂ ਠੀਕ ਹੈ ਸਕ੍ਰਿਬਲ ਦਾ ਰਾਈਟ ਤੇ ਸਟੈਮਰ ਦਾ ਐਵੇਂ ਕੀ ਹੋਊਗਾ ਗਿਆਰਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਆਪਣੇ ਲਵੇ ਆਪਸ਼ਨ ਸੀ ਤਾਂ ਆਪਣਾ ਕੀ ਹੋਊਗਾ ਇਹਦਾ ਸਪੀਕ ਸਟੈਮਰ ਤੇ ਸਪੀਕ ਕਰਦੇ ਹਾਂ ਠੀਕ ਹੈ ਸਟੈਮਰ ਨਾਲ ਆਪਾਂ ਬੋਲ ਸਕਦੇ ਹਾਂ ਅਤੇ ਸਕ੍ਰਿਬਲ ਨਾਲ ਆਪਾਂ ਲਿਖ ਸਕਦੇ ਹਾਂ ਠੀਕ ਹੈ ਜੀ ਗਿਆਰਵੇਂ ਦਾ ਉਸ ਤੋਂ ਬਾਅਦ ਨੈਕਸਟ ਕੁਸ਼ਚਨ ਹੈ ਬਾਰਵਾਂ ਕੀ ਹੈ ਫਲਾਵਰ ਯਾਨੀ ਕਿ ਫੁੱਲ ਫੁੱਲ ਦਾ ਕੀ ਹੁੰਦਾ ਹੈ ਬਡ ਐਵੇਂ ਪਲਾਂਟ ਦਾ ਦੱਸੋ ਕੀ ਹੋਊਗਾ ਆਪਾਂ ਨੂੰ ਬਾਰਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੈ ਸੀਡ ਕੋਈ ਵੀ ਪੌਦਾ ਉਹਦਾ ਕੀ ਹੁੰਦਾ ਬੀਜ ਹੁੰਦਾ ਪਰ ਜਿਹੜੇ ਫੁੱਲ ਹੁੰਦੇ ਨੇ ਉਹਨਾਂ ਦਾ ਬਡ ਹੁੰਦਾ ਠੀਕ ਹੈ ਜੀ ਉਸ ਤੋਂ ਬਾਅਦ 13ਵਾਂ ਕੁਸ਼ਚਨ ਹੈ ਇਰਾਟਾ ਇਹ ਬੁੱਕ ਹੈ ਤਾਂ ਫਲੋਜ਼ ਇਹ ਕੀ ਚੀਜ਼ ਹੈ 13ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਠੀਕ ਹੈ ਇਰਾਟਾ ਕੀ ਹੁੰਦਾ ਇਹ ਜਿਹੜਾ ਹੈ ਬੁੱਕ ਦੇ ਵਿੱਚ ਜਿਹੜੇ ਐਰਰ ਹੁੰਦੇ ਨਾ ਉਹਦੇ ਵਾਸਤੇ ਜਿਹੜਾ ਇਰਾਟਾ ਉਹ ਜਿਹੜਾ ਇਸਤੇਮਾਲ ਹੈ ਚੀਜ਼ ਹੈ ਉਹ ਕੀਤਾ ਜਾਂਦਾ ਠੀਕ ਹੈ ਅਤੇ ਜਿਹੜਾ ਫਲੋ ਹੈ ਉਹ ਕਿਹਦੇ ਮਤਲਬ ਇਹ ਕਿਹਦੇ ਉਹਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਡਿਫੈਕਟ ਦੇ ਕੀ ਮਤਲਬ ਕਿਸ ਚੀਜ਼ 'ਚ ਡਿਫੈਕਟ ਹੋਵੇ ਤਾਂ ਆਪਾਂ ਫਲੋ ਕਹਾਂਗੇ ਤਾਂ ਉਹ ਕੀ ਹੁੰਦਾ ਮੈਟਲ ਮੈਟਲ ਕੋਈ ਵੀ ਲੋਹਾ ਧਾਤੂ ਉਹਦੇ ਵਿੱਚ ਜੇਕਰ ਕੋਈ ਡਿਫੈਕਟ ਆਵੇ ਨਾ ਉਹਨੂੰ ਫਲੋ ਕਹਿੰਦੇ ਹਾਂ ਅਤੇ ਬੁੱਕਸ ਦੇ ਵਿੱਚ ਕੋਈ ਡਿਫੈਕਟ ਆਵੇ ਕੋਈ ਗਲਤ ਲਿਖਿਆ ਜਾਵੇ ਉਹਨੂੰ ਇਰਾਟਾ ਕਹਿੰਦੇ ਨੇ ਠੀਕ ਹੈ ਨੈਕਸਟ ਕੁਸ਼ਚਨ ਗਨ ਦੇ ਵਿੱਚ ਕੀ ਪੈਂਦੀ ਹੈ ਬੁਲਟ ਜਾਂ ਫਿਰ ਬੁਲਟ ਕਿੱਥੋਂ ਨਿਕਲਦੀ ਹੈ ਗਨ ਦੇ ਵਿੱਚੋਂ ਐਵੇਂ ਚਿਮਨੀ ਕਿੱਥੇ ਹੁੰਦੀ ਹੈ ਅਤੇ ਇਹਦੇ ਵਿੱਚੋਂ ਕੀ ਨਿਕਲਦਾ ਇਹਦਾ ਤੁਸੀਂ ਕਰੈਕਟ ਆਪਸ਼ਨ ਦੱਸੋ ਕੀ ਹੈ 14 ਦਾ ਤਾਂ ਇਹਦਾ ਕੀ ਹੈ 14 ਦਾ ਕਰੈਕਟ ਆਪਸ਼ਨ ਕੀ ਹੈ ਆਪਸ਼ਨ ਡੀ ਕਿੱਥੋਂ ਚਿਮਨੀ ਦੇ ਵਿੱਚੋਂ ਕੀ ਨਿਕਲਦਾ ਹੈ ਸਮੋਕ ਤੋਂ ਆਈ ਨਿਕਲਦਾ ਐਵੇਂ ਬੁਲਟ ਕਿੱਥੋਂ ਨਿਕਲਦੀ ਹੈ ਬੰਦੂਕ ਦੇ ਵਿੱਚੋਂ ਠੀਕ ਹੈ ਫਿਫਟੀਨਥ ਕੁਸ਼ਚਨ ਕੀ ਹੈ ਬ੍ਰਿਜ ਬ੍ਰਿਜ ਦੇ ਕੀ ਆਉਂਦੇ ਨੇ ਸਾਈਕਲੋਨ ਐਵੇਂ ਡ੍ਰਿਜ਼ਲ ਤੇ ਕੀ ਹੋਊਗਾ 15ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਦੇਖੋ ਨੀਚੇ ਕੀ ਆਪਸ਼ਨ ਹੋ ਸਕਦਾ ਤੁਹਾਡੇ ਲਵੇ ਤਾਂ ਉਹ ਕਿੱਥੇ 15ਵੇਂ ਦਾ ਕੀ ਆਪਸ਼ਨ ਆਪਣੇ ਲਵੇ ਆਂਸਰ ਹੈ ਉਹ ਹੈ ਡੌਨਪੁਰ ਠੀਕ ਹੈ ਡੌਨਪੁਰ ਇਹਦਾ ਕਰੈਕਟ ਆਪਸ਼ਨ ਹੈ ਉਸ ਤੋਂ ਬਾਅਦ ਹੈ ਕਾਰ ਕਾਰ ਕਿੱਥੇ ਹੁੰਦੀ ਹੈ ਗਿਰਾਜ ਗਿਰਾਜ 'ਚ ਕਾਰ ਖੜਾਉਂਦੇ ਹਾਂ ਆਪਾਂ ਸੋਲਵਾਂ ਅਤੇ ਹੁਣ ਦੱਸੋ ਐਰੋਪਲੇਨ ਆਪਾਂ ਕਿੱਥੇ ਖੜਾਵਾਂਗੇ ਠੀਕ ਹੈ ਅਤੇ 16ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੋਊਗਾ ਉਹ ਹੋਊਗਾ ਹੰਗਰ ਹੰਗਰ ਦੇ ਉੱਤੇ ਜਿਹੜਾ ਹੰਗਰ ਦੇ ਵਿੱਚ ਜਿਹੜਾ ਐਰੋਪਲੇਨ ਹੈ ਉਹ ਖੜਾਇਆ ਜਾਂਦਾ ਪੋਰਟ 'ਤੇ ਕੀ ਖੜਦੀਆਂ ਨੇ ਕਿਸ਼ਤੀਆਂ ਠੀਕ ਹੈ ਉਹ ਸੋਰੀ ਹਾਰਬਰ 'ਤੇ ਕੀ ਖੜਦੀਆਂ ਨੇ ਜਿਹੜੀਆਂ ਪਾਣੀ ਵਾਲੇ ਜਹਾਜ਼ ਹੁੰਦੇ ਨੇ ਉਹ ਹਾਰਬਰ 'ਤੇ ਖੜਦੇ ਨੇ ਠੀਕ ਹੈ ਅਤੇ ਹੈਂਗਰ 'ਤੇ ਕੀ ਖੜਦੇ ਨੇ ਐਰੋਪਲੇਨ ਠੀਕ ਹੈ ਜੀ 17ਵਾਂ ਕੁਸ਼ਚਨ ਆਪਣਾ 17ਵਾਂ ਕੁਸ਼ਚਨ ਆਪਣਾ ਕੀ ਕਹਿੰਦਾ ਕਿ ਜਿਹੜੀ ਰੇਸ ਹੈ ਠੀਕ ਹੈ ਰੇਸ ਰੇਸ ਦੇ ਵਿੱਚ ਕੀ ਹੁੰਦਾ ਫੈਟੀਕ ਫੈਟੀਕ ਕੀ ਹੁੰਦੀ ਹੈ ਥਕਾਵਟ ਠੀਕ ਹੈ ਥਕਾਵਟ ਕਿਹਦੇ ਕਾਰਨ ਹੁੰਦੀ ਹੈ ਰੇਸ ਕਾਰਨ ਥਕਾਵਟ ਹੁੰਦੀ ਹੈ ਅਤੇ ਫਾਸਟ ਫਾਸਟ ਕਿਹਦੇ ਕਾਰਨ ਹੋਊਗਾ 17ਵਾਂ ਜਿਹੜਾ ਕਰੈਕਟ ਆਪਸ਼ਨ ਆਪਣਾ ਕੀ ਹੈ ਉਹ ਹੰਗਰ ਨਾਲ ਫਾਸਟ ਕਹਿੰਦਾ ਵਰਤ ਰੱਖਣਾ ਅਤੇ ਯਾਨੀ ਕਿ ਸਾਡੇ ਤਾਂ ਵਰਤ ਰੱਖਿਆ ਉਹਦੇ ਨਾਲ ਕੀ ਹੋਊਗਾ ਭੁੱਖ ਲੱਗੂਗੀ ਹੰਗਰੀ ਕੀ ਹੁੰਦਾ ਹੰਗਰ ਕੀ ਹੁੰਦਾ ਭੁੱਖ ਤਾਂ ਫਾਸਟ ਰੱਖਾਂਗੇ ਤਾਂ ਭੁੱਖੇ ਲੱਗੂਗੀ ਆਪਾਂ ਨੂੰ ਠੀਕ ਹੈ 18ਵੇਂ ਦਾ ਕੀ ਆਪਣੇ ਲਵੇ ਕੈਂਡਲ ਕੈਂਡਲ ਦੇ ਕੀ ਕਿਸ ਚੀਜ਼ ਦੀ ਬਣਦੀ ਹੈ ਇਹ ਵੈਕਸ ਦੀ ਤਾਂ ਪੇਪਰ ਕਿਸ ਚੀਜ਼ ਤੋਂ ਬਣਦਾ ਐਵੇਂ 18ਵੇਂ ਦਾ ਜਿਹੜਾ ਆਪਣਾ ਕਰੈਕਟ ਆਪਸ਼ਨ ਹੈ ਉਹ ਕੀ ਤੋਂ ਬਣਦਾ ਪਲਪ ਤੋਂ ਠੀਕ ਹੈ ਪਹਿਲਾਂ ਪਲਪ ਹੁੰਦਾ ਉਸ ਤੋਂ ਬਾਅਦ ਜਿਹੜਾ ਉਹ ਪੇਪਰ ਹੈ ਉਹ ਬਣਦਾ ਹੈ 19ਵਾਂ ਕੁਸ਼ਚਨ ਐਕਟਿੰਗ ਕਿੱਥੇ ਹੁੰਦੀ ਹੈ ਥੀਏਟਰ 'ਚ ਹੁੰਦੀ ਹੈ ਅਤੇ ਗੈਂਬਲਿੰਗ ਕਿੱਥੇ ਹੋਊਗੀ ਫਿਰ ਗੈਂਬਲਿੰਗ ਤੁਸੀਂ ਸੁਣਿਆ ਹੋਣਾ ਜੂਆ ਜਾ ਖੇਡਣਾ ਇਹ ਕਿੱਥੇ ਖੇਡਦੇ ਨੇ ਇਹ ਖੇਡਦੇ ਨੇ ਆਪਾਂ ਕਸੀਨੋ ਦੇ ਵਿੱਚ ਕਸੀਨੋ ਦੇ ਵਿੱਚ ਗੈਂਬਲਿੰਗ ਖੇਡਦੇ ਹਾਂ ਠੀਕ ਹੈ ਜੀ ਉਸ ਤੋਂ ਬਾਅਦ ਨੈਕਸਟ ਕੁਸ਼ਚਨ ਦੇਖਦੇ ਹਾਂ ਆਪਾਂ ਬੀ ਦੇ ਵਿੱਚ ਕੀ ਹੈ ਵੈਨ ਇਟ
ठीक है, इहदा तुसीं करैक्ट ऑप्शन विच टिक मार के दसो कि इह की है। ठीक है, इह की है हुण वेनिट्रेट की इहदा साइनोनियम है वर्शिप दा। ठीक है, तो हुण इहदा एक्सटोल दा जिहड़ा साइनोनियम है वह तुसीं दसना की होगा, तो एक्सटोल दा जिहड़ा साइनोनियम है वह करैक्ट ऑप्शन अपना की है ग्लोरीफाइड। ठीक है जी, तो ये देखो कुछ डिफिकल्ट भी होंगे कुछ सौखे भी होंगे, ऐनी आप बिल्कुल सौखे सौखे भी नहीं कराते बिल्कुल औखे औखे भी नहीं कराते, क्योंकि अठवीं वाले ने भी अठवीं वाले का भी असं देखना है, तो दसवीं बारहवीं वाले का भी असं देखना, पेपर तो सारे नहीं भरे ना। ठीक है, सौखा उत्ते पेपर के भी यही आऊगा, सारे सौखे भी नहीं आने, सारे औखे भी नहीं आएंगे। ठीक है, तो मीडियम रेंज है वो आप रखी हुई है। ठीक है जी, उस तो बाद देखो वाटर कन्वैक्शन स्पेस के होगा, जिम्मे वाटर का की होंगे कन्वैक्शन। ठीक है, एक ये कन्वैक्शन की है, एक मोड ऑफ ट्रांसफर है किसी भी चीज़ में एक थान से कन्वै तीन चीज़ा तुम्हें पढ़िया हुई कंडक्शन कन्वैक्शन तो रेडिएशन। ठीक है, तो वाटर का जिम्मे कन्वैक्शन होंगे एक ये कारण कन्वैक्शन होंगे, तो स्पेस के कारण की होगा एक ही जो करैक्ट ऑप्शन है वह की है रेडिएशन। ठीक है, स्पेस के कारण होगा रेडिएशन, वाटर के कारण होगा कन्वैक्शन। बाइमा, बाइमा की है ग्रोथ, ग्रोथ के नाल की है इतने डैथ लिख रखे, तो इनक्रीज के नाल की होगा। ठीक है, आप बाईवें का करैक्ट ऑप्शन वो की है इनक्रीज के नाल की होगा सीज, सॉरी इनक्रीज के नाल की होगा सीज। ठीक है, ये किवें होया ग्रोथ का की मतलब इतने दसिया है कि एक दूजे ये एक दूजे के उल्ट ने। ठीक है, बढ़ रही है कोई जनसंख्या बढ़ रही है तो वो कारण डैथ घट रही है, कोई चीज़ इनक्रीज हो रही है तो वो कारण दूजी चीज़ सीज की होंगे घट, दूजे कारण घट हो रही है। ठीक है जी, उस तो बाद तीवा क्वेश्चन की ऑक्सीजन, ऑक्सीजन के की है बर्न कहता, ऑक्सीजन का इन्होंने बर्न दसा तीवें का। ठीक है, ऑक्सीजन की हैल्प करती है आपको जलान के। ठीक है, तुम एक एक्सपैरमेंट किया हूँ मोमबत्ती के उपर गिलास रखोगे तो जी मोमबत्ती बंद हो जूगी, क्यों ऑक्सीजन नहीं मिली, ऑक्सीजन के कारण जला सकते, तो कार्बन डाइऑक्साइड ना आप कर सकते हैं तीवें का जो करैक्ट ऑप्शन है वो एक्सटिंगुइश यानी कि बंद कर सकते हैं आप किसी भी चीज़ में कार्बन डाइऑक्साइड ना, जो फायर एक्सटिंगुइशर देखे होने अग बुझाने वाले वो कार्बन डाइऑक्साइड मिलाई होती है, वो की होंगे बंद हो जाती है कोई भी अग की जेकर आप गल करिए। चौबीवा जोड़ा अपना क्वेश्चन है वो की है डोग, डोग की होंगे कुत्ता, कुत्ता की होंगे भौंकता है बार करता है, एवं गोट की करते हैं गोट जेकर बोले तो उन्होंने की कहा जाता है, चौबीवें का जो करैक्ट ऑप्शन है वो की है उन्होंने कहा जाता है बलीट। ग्रेन, ग्रेन की होंगे कणक, कणक में कितने कितने रखते हैं आप स्टोक के, स्टोक की होंगे जेकर आप बहुत सारी गेहूँ एक थान पर रख दिए तो उन्होंने स्टोक कहा जाता है, तो एवं स्टिक किस चीज़ में स्टिक मतलब किस चीज़ के झुंड में आप स्टिक है या फिर स्टिक के झुंड में आप की कहने, तो पच्चीवें का जो करैक्ट ऑप्शन है वह की है हीप। ठीक है, ये जे झुंड होंगे उन्होंने की कहने, पच्चीवें का जो अपना करैक्ट ऑप्शन है नहीं जी ये अपना दोबारा देखते हाँ स्टिक दे ये गलत है हीप नहीं, और हीप तो ग्रेन दे कहा जाता है वह ये अपना करैक्ट ऑप्शन है वह की है पच्चीवें का बंडल। ठीक है, बंडल जेकर आप बहुत सारी स्टिक इकट्ठी कर ली तो अपने लिए की है वो एक बंडल है वह बन जाता है। ठीक है जी, उस तो बाद छब्बीवा क्वेश्चन की है नेचर नैगलैक्ट डेनीग्रेट, ये तुम दसना हूँ नेचर का की होंगे नैगलैक्ट। ठीक है, ये की है ये जो वर्ड है ये एक दूजे के एंटोनियम है, ये नेचर का नैगलैक्ट एंटोनियम है, तो हम डेनीग्रेट का जो एंटोनियम है वो तुम्हें दसना है, तो डेनीग्रेट का जो एक्सटो एंटोनियम होंगे वो होंगे एक्सटोल। ठीक है जी, उस तो बाद सताईवा अपना क्वेश्चन देखते हैं, सताईवा की कहें अपना प्लैनेट का कहड़ा होंगे प्लैनेट, प्लैनेट जे अपने ग्रह होंगे ने। ठीक है, तो प्लैनेट का की होंगे अपना प्लैनेट का होंगे ओरबिट। ठीक है, ओरबिट के घूमते हैं, तो हम दसो प्रोजेक्टाइल, प्रोजेक्टाइल प्रोजेक्टाइल जोड़े होंगे कितने घूमते हैं। ठीक है, वह होंगे ट्रैजेक्टरी, वो ट्रैजेक्टरी के होंगे ने। अठाईवां क्वेश्चन अपना की कहें, अठाईवां क्वेश्चन की कहें जेनविन, जेनविन मतलब असली। ठीक है, आप कहने भी जेनविन चीज़ा चाहिए ने, मैं तो नकली चीज़ा नहीं मैं लगा, जेनविन की होंगे असली, असली मीन ऑथेंटिक, ऑथेंटिक भी होंगे बिल्कुल सही, तुम फोन के उत्ते देखा होना ऑथेंटिसिटी का वो उपर स्टीकर वह लग्या होंगे। ठीक है, ठीक है, एक दूजे के साइनोनियम है, साइनोनियम एक होर चीज़, साइनोनियम तो एंटोनियम जेकर तुम नहीं समझ आ रहा की होंगे साइनोनियम की होंगे सेम। ठीक है, यानी कि जिमें अग होंगी है साइनोनियम मतलब सेम, यानी कि वो वर्ग कोई होर शब्द दसो, एंटोनियम मतलब वो वर्ग कोई उल्ट शब्द दसो, जिमें खुशी है वह उल्ट की है गमी, ये एंटोनियम है। साइनोनियम की होंगे खुशी का प्रशंसा जेकर मैं कह तो वह साइनोनियम है, मतलब वो वर्ग साइनोनियम उल्ट वो तो एंटोनियम। तो आप अठाईवें तो सी जेनविन का ओथेंटिके ओथेंटिकेट हो गया, मिराग का की होगा, मिराग का तुम दसना अठाईवें का जो करैक्ट ऑप्शन है, मिराग का की साइनोनियम होगा इल्यूजन। ठीक है, यदा करैक्ट ऑप्शन है। ठीक है जी, कोबलर लैदर कारपेंटर, कोबलर की होंगे जुत्ती कट्टन वाला। ठीक है, तो वह लैदर तो जो कुछ भी अपना जो समान बना, तो कारपेंटर फिर अपना समान किस तो बनाऊगा,
ਠੀਕ ਹੈ, 29 ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੈ, ਰਾ ਮਟੀਰੀਅਲ ਤੋਂ ਬਣਾਊਗਾ। ਕਿਸ ਚੀਜ਼ ਕਾਰਪੈਂਟਰ ਕਿਸ ਚੀਜ਼ ਤੋਂ ਬਣਾਊਗਾ, ਕਿਸ ਤੋਂ ਬਣਾਊਗਾ, ਉਹ ਲੱਕੜ ਤੋਂ। ਲੱਕੜ ਤੋਂ ਹੀ ਕਾਰਪੈਂਟਰ ਹੈ ਜਿਹੜਾ ਆਪਣਾ ਕੁਛ ਨਾ ਕੁਛ ਸਮਾਨ ਉਹ ਸ਼ੁਰੂ ਕਰੂਗਾ ਨਾ, ਪਹਿਲਾਂ ਲੱਕੜ ਹੋਣੀ ਚਾਹੀਦੀ ਹੈ ਉਹਦੇ ਲਈ। ਚਲੋ ਜੀ ਆਪਣਾ ਨੈਕਸਟ ਕੁਸ਼ਚਨ 3ਵੇਂ ਦੇ ਕੁਸ਼ਚਨ ਤੇ ਚੱਲਦੇ ਹਾਂ। ਰੁਪੀ ਕਿਸ ਚੀਜ਼ ਦਾ ਹੈ? ਰੁਪੀ ਜਿਵੇਂ ਇੰਡੀਆ ਦੀ ਹੈ, ਇੰਡੀਆ ਦੇ ਵਿੱਚ ਰੁਪੀ ਚੱਲਦੀ ਹੈ, ਤਾਂ ਯੈਨ ਉਹ ਕਿਹੜੇ ਦੇਸ਼ 'ਚ ਚੱਲਦੀ ਹੈ ਉਹ ਤੁਸੀਂ ਦੱਸਣਾ। 3ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕਿਤੇ ਚੱਲਦੀ ਹੈ, ਜਪਾਨ ਦੇ ਵਿੱਚ ਇਹ ਯੈਨ ਚੱਲਦੀ ਹੈ, ਪਾਕਿਸਤਾਨ ਦੇ ਵਿੱਚ ਵੀ ਰੁਪਈਆ ਚੱਲਦਾ ਹੈ, ਬੰਗਲਾਦੇਸ਼ 'ਚ ਢਾਕਾ ਚੱਲਦਾ ਹੈ। ਢਾਕਾ ਮਤਲਬ ਜਿਵੇਂ ਆਪਾਂ ਰੁਪੀ ਕਹਿੰਦੇ ਹਾਂ ਉੱਥੇ ਉਹ ਢਾਕਾ ਕਹਿੰਦੇ ਨੇ। 31ਵਾਂ ਕੁਸ਼ਚਨ ਕੀ ਹੈ? ਓਸ਼ੀਅਨ ਦੇ ਕੀ ਹੁੰਦੇ ਨੇ? ਓਸ਼ੀਅਨ ਦੇ ਇੱਥੇ ਓਸ਼ੀਅਨ ਹੈ, ਉਸ ਓਸ਼ੀਅਨ ਦਾ ਕੀ ਕਿਹਾ? ਜੇਕਰ ਓਸ਼ੀਅਨ ਹੋਣਗੇ ਤਾਂ ਡੈਜ਼ਰਟ ਹੋਣਗੇ, ਐਵੇਂ ਕਿਹਾ ਗਿਆ, ਤਾਂ ਵੇਵਸ ਹੋਣਗੀਆਂ ਤਾਂ ਕੀ ਹੋਣਗੇ? ਵੇਵਸ ਨਾਲ ਕੀ ਹੋਊਗਾ? ਜਲਦੀ ਜਲਦੀ ਕਮੈਂਟ ਕਰੋ ਜੀ ਨੀਚੇ। ਤਾਂ ਵੇਵਸ ਨਾਲ ਕੀ ਹੋਊਗਾ? ਵੇਵਸ ਨਾਲ ਹੋਊਗਾ ਸੈਂਡ ਡਿਊਨਸ, ਠੀਕ ਹੈ ਜੀ। ਉਸ ਤੋਂ ਬਾਅਦ ਫੋਰਕ, ਜਿਹੜਾ ਪੋਰਕ ਹੁੰਦਾ ਉਹ ਪਿੱਗ, ਪੋਰਕ ਮਤਲਬ ਹੁੰਦਾ ਮਾਸ, ਕਿਸ ਚੀਜ਼ ਦਾ? ਪਿੱਗ ਦਾ ਜਿਹੜਾ ਮਾਸ ਹੁੰਦਾ, ਪਿੱਗ ਨੂੰ ਜੇ ਆਪਾਂ ਜਿਹੜਾ ਮੀਟ ਕਹਿੰਦੇ ਹਾਂ, ਜਿਵੇਂ ਪਿੱਗ ਦਾ ਜਿਹੜਾ ਮੀਟ ਹੁੰਦਾ ਮਾਸ ਹੁੰਦਾ ਉਹਨੂੰ ਪੋਰਕ ਕਿਹਾ ਜਾਂਦਾ, ਠੀਕ ਹੈ। ਅਤੇ ਬੀਫ ਕਿਸ ਚੀਜ਼ ਦੀ ਹੁੰਦੀ ਹੈ? ਇਹ ਤਾਂ ਆਪਾਂ ਨੂੰ ਫਿਰ ਵੀ ਪਤਾ ਹੀ ਹੈ ਕਿਸ ਚੀਜ਼ ਹੁੰਦੀ ਹੈ, ਕਾਓ ਦੀ, ਗਾਂ ਦੀ ਜਿਹੜਾ ਮੀਟ ਹੁੰਦਾ ਉਹਨੂੰ ਬੀਫ ਕਿਹਾ ਜਾਂਦਾ, ਪਿੱਗ ਨੂੰ ਪੋਰਕ ਕਿਹਾ ਜਾਂਦਾ। ਇਲੀਟਰੇਸੀ, 33ਵਾਂ ਕੁਸ਼ਚਨ ਕੀ ਕਹਿੰਦਾ? ਇਲੀਟਰੇਸੀ, ਇਲੀਟਰੇਸੀ ਅਤੇ ਇਲੀਟਰੇਸੀ ਕਿਹਦੇ ਨਾਲ ਰਿਲੇਟਡ ਹੈ? ਐਜੂਕੇਸ਼ਨ ਨਾਲ। ਐਵੇਂ ਜਿਹੜਾ ਫਲੱਡ ਹੈ ਉਹਦੇ ਨਾਲ ਕੀ ਹੋਊਗਾ? ਇਲੀਟਰੇਸੀ, ਐਜੂਕੇਸ਼ਨ ਨਾਲ ਇਲੀਟਰੇਸੀ ਆਊਗੀ, ਤਾਂ ਫਲੱਡ ਨਾਲ ਕੀ ਆਊਗਾ? 33ਵਾਂ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਹੈ ਆਪਣਾ ਆਪਸ਼ਨ, ਕਿੱਥੇ ਗਿਆ ਆਪਣਾ? ਐਜੂਕੇਸ਼ਨ, ਹਾਂ, ਫਲੱਡ, ਫਲੱਡ ਕਿਹਨੂੰ ਪ੍ਰਮੋਟ ਕਰਦੇ ਨੇ? ਡੈਮ ਨੂੰ, ਠੀਕ ਹੈ ਜੀ। ਜੇ ਡੈਮ ਟੁੱਟੂਗਾ ਫਿਰ ਇਹ ਆਪਣੀ ਜਿਹੜੀ ਫਲੱਡ ਹੈ ਉਹ ਆਜੂਗੀ ਨਾ। ਐਵੇਂ ਐਜੂਕੇਸ਼ਨ ਕਿਹਦੇ ਨਾਲ ਰਿਲੇਟ ਕਰਦਾ? ਇਲੀਟਰੇਟੀ ਨਾਲ। ਦੋਨੋਂ ਇੱਕ ਦੂਜੇ ਦੀ ਹੈਲਪ ਕਰਦੇ ਨੇ, ਇੱਕ ਦੂਜੇ ਦੀ ਫਸਟ ਜਿਹੜਾ ਸੈਕਿੰਡ ਦੀ ਹੈਲਪ ਕਰ ਰਹੇ ਇੱਥੇ। 34ਵਾਂ ਕੁਸ਼ਚਨ, 34ਵਾਂ ਕੁਸ਼ਚਨ ਕੀ ਕਹਿੰਦਾ ਆਪਾਂ ਨੂੰ? ਡੁੰਗਿਓਨ ਕੌਨਫੀਨਮੈਂਟ ਅਸਾਈਲਮ, ਠੀਕ ਹੈ। ਅਸਾਈਲਮ ਕਿਸ ਚੀਜ਼ ਦੀ ਹੁੰਦੀ ਹੈ? 34ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ, ਜਿਹੜਾ ਪ੍ਰਿਜ਼ਨਰ ਹੈ, ਪ੍ਰਿਜ਼ਨਰ ਨੂੰ ਕਿੱਥੇ, ਪ੍ਰਿਜ਼ਨਰ ਜਿਹੜਾ ਉਹਨੂੰ ਕਿੱਥੇ, ਪ੍ਰਿਜ਼ਨਰ ਜਿਹੜਾ ਹੈ ਗਿਆ ਉਹਨੂੰ ਕੌਨਫੀਡੈਂਟ, ਉਹਨੂੰ ਯਾਨੀ ਕਿ ਉਹ ਡੰਗਿਆਮ ਜਿਹੜਾ ਪ੍ਰਿਜ਼ਨਰ ਵਾਸਤੇ ਵਰਤਿਆ ਗਿਆ ਜੇਲ੍ਹ ਵਾਸਤੇ। ਐਵੇਂ ਅਸਾਈਲਮ ਮਤਲਬ ਕਿਸ ਚੀਜ਼, ਮਤਲਬ ਜਿਹੜਾ ਹੈ ਅਸਾਈਲਮ ਉਹ ਕਿਹਦੇ ਕਿਹਦੇ ਵਾਸਤੇ ਵਰਤਿਆ ਜਾਂਦਾ? ਤਾਂ ਇਹਦਾ ਕਰੈਕਟ ਆਪਸ਼ਨ ਹੈ ਜਿਹੜਾ 34ਵੇਂ ਦਾ ਉਹ ਕੀ ਹੈ? ਰੈਫਿਊਜੀ ਵਾਸਤੇ ਅਸਾਈਲਮ ਹੈ, ਉਹ ਸ਼ਬਦ ਇੱਥੇ ਵਰਤਿਆ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਸੈਕਿੰਡ, ਅਪਰੈਜ਼ਰ ਬਿਲਡਿੰਗ, ਕ੍ਰਿਟਿਕ ਇਹ ਇਹਦਾ ਕੀ, ਅਪਰੈਜ਼ਰ ਦੀ, ਅਪਰੈਜ਼ਰ ਕਿੱਥੇ ਹੁੰਦੀ ਹੈ? ਬਿਲਡਿੰਗ 'ਚ। ਕ੍ਰਿਟਿਕ ਇਹ ਕਿੱਥੇ ਹੋਊਗਾ? ਹੁਣ 35ਵੇਂ ਦਾ ਜਿਹੜਾ ਆਪਣਾ ਇਹਦਾ ਕਰੈਕਟ ਆਪਸ਼ਨ ਹੈ ਉਹ ਕੀ ਹੈ? ਆਪਸ਼ਨ ਏ, ਯਾਨੀ ਕਿ ਬੁੱਕ। ਬਿਲਡਿੰਗ ਦੇ ਵਿੱਚ ਕੀ ਹੁੰਦੇ ਨੇ? ਅਪਰੈਜ਼ਰ, ਕ੍ਰਿਟਿਕ ਬੁੱਕ ਦੇ ਵਿੱਚ ਕੀ ਹੁੰਦੇ ਨੇ? ਐਵੇਂ ਕ੍ਰਿਟਿਕ ਜਿਹੜੇ ਬੁੱਕ ਦੇ ਵਿੱਚ ਹੁੰਦੇ ਨੇ, ਬਿਲਡਿੰਗ ਦੇ ਵਿੱਚ ਐਵੇਂ ਅਪਰੈਜ਼ਰ ਹੁੰਦੇ ਨੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਕੁਸ਼ਚਨ 36ਵਾਂ, 36ਵਾਂ ਕੀ ਹੁੰਦਾ? ਕਬ, ਕਬ ਯਾਨੀ ਕਿ ਲੋਇਨ ਦਾ ਜਿਹੜਾ ਬੱਚਾ ਹੁੰਦਾ ਨਾ, ਛੋਟਾ ਬੱਚਾ ਲੋਇਨ ਦਾ, ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਕਬ ਕਿਹਾ ਜਾਂਦਾ। ਅਤੇ ਐਵੇਂ ਕੋਲਟ ਕਿਹਦੇ ਬੱਚੇ ਨੂੰ ਤੁਸੀਂ ਦੱਸਣਾ ਕਿ ਕੋਲਟ ਹੈ ਉਹ ਕਿਹਾ ਜਾਂਦਾ? ਤਾਂ ਜਿਹੜਾ ਇਹਦਾ ਕਰੈਕਟ ਆਪਸ਼ਨ ਹੈ 36ਵੇਂ ਦਾ ਉਹ ਕੀ ਹੈ? ਆਪਸ਼ਨ ਡੀ। ਤਾਂ ਆਸਟ੍ਰੇਲੀਅਨ ਜਿਹੜਾ ਹੁੰਦਾ ਉਹਦੇ ਜਿਹੜੇ ਬੱਚੇ ਨੂੰ ਕੋਲਟ ਕਿਹਾ ਜਾਂਦਾ, ਲੋਇਨ ਦੇ ਜਿਹੜੇ ਬੱਚੇ ਨੂੰ ਉਹ ਕਬ ਕਿਹਾ ਜਾਂਦਾ। 37ਵਾਂ ਕੁਸ਼ਚਨ ਹੈ ਡਰਿੱਲ, ਡਰਿੱਲ ਕੀ ਕਰਦੀ ਹੈ? ਡਰਿੱਲ ਜਿਹੜੀ ਆਪਾਂ ਮੋਰੇ ਕਰਦੇ ਹਾਂ ਨਾ, ਡਰਿੱਲ ਕੀ ਕਰਦੀ ਹੈ? ਕਿਸੇ ਵੀ ਚੀਜ਼ 'ਚ ਬੋਰ ਯਾਨੀ ਕਿ ਮੋਰਾ ਹੋਲ ਕਰਦੀ ਹੈ, ਠੀਕ ਹੈ। ਅਤੇ 37ਵਾਂ ਜਿਹੜਾ ਤੁਸੀਂ ਦੱਸਣਾ ਕਿ ਸੀਵ ਹੈ ਜਿਹੜਾ ਉਹ ਕੀ ਕਰੂਗੀ? ਸੀ ਅਤੇ ਇਹਦਾ ਜਿਹੜਾ ਕਰੈਕਟ ਆਪਸ਼ਨ ਹੋਊਗਾ ਉਹ ਕੀ ਹੋਊਗਾ ਆਪਣਾ? ਸੀਵ ਕੀ ਹੋਊਗਾ? ਛਾਲਨੀ, ਛਾਲਨੀ ਕੀ ਹੋਊਗਾ? ਛਾਣੂਗੀ, ਰਿੰਗਸ, ਠੀਕ ਹੈ, ਉਹ ਛਾਣੂਗੀ। ਉਸ ਤੋਂ ਬਾਅਦ ਫਰੂਟ, ਬਨਾਨਾ ਕੀ ਹੈ? ਇੱਕ ਫਰੂਟ ਹੈ। ਅਤੇ ਐਵੇਂ ਕੇਲਾ, ਕੇਲਾ ਕੀ ਇੱਕ ਫਰੂਟ ਹੈ। ਅਤੇ ਐਵੇਂ ਤੁਸੀਂ ਦੱਸਣਾ ਇਹ 38ਵੇਂ ਦਾ ਜਿਹੜਾ ਮੈਮਲ ਹੈ ਉਹ ਕੀ ਚੀਜ਼ ਹੈ, ਠੀਕ ਹੈ। ਮੈਮਲ ਤੁਸੀਂ ਦੱਸਣਾ 38ਵੇਂ ਦਾ ਜਿਹੜਾ ਇਹਦਾ ਕਰੈਕਟ ਆਪਸ਼ਨ ਕੀ ਹੋਊਗਾ? ਉਹ ਆਪਸ਼ਨ ਹੈ ਆਪਣਾ ਏ, ਕਾਓ ਕੀ ਇੱਕ ਮੈਮਲ ਹੈ। ਅਤੇ ਜਿਵੇਂ ਫਰੂਟ ਬਨਾਨਾ ਕੀ ਇੱਕ ਫਰੂਟ ਹੈ, ਐਵੇਂ ਕਾਓ ਇੱਕ ਮੈਮਲ ਹੈ, ਠੀਕ ਹੈ ਜੀ। ਜੇਕਰ ਹੁਣ ਤੱਕ ਤੁਹਾਨੂੰ ਸਾਰਾ ਕੁਛ ਸਮਝ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰਿਓ। ਜੇਕਰ ਤੁਸੀਂ ਕੁਛ ਵੀ ਵਿੱਚ ਕੁਛ ਨਹੀਂ ਸਮਝਾ, ਜਿਹੜਾ ਵੀ ਨਹੀਂ ਤੁਹਾਨੂੰ ਸਮਝ ਆਉਂਦਾ, ਤਾਂ ਨੀਚੇ ਕਮੈਂਟ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ। ਤਾਂ ਕਿ ਆਪਾਂ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਬੱਚਿਆਂ ਨੂੰ ਇਹ ਚੀਜ਼ ਉਹ ਨਹੀਂ ਪਤਾ ਲੱਗਦੀ, ਤਾਂ ਆਪਾਂ ਅੱਗੇ ਅਗਲੀ ਵਾਰ ਤੋਂ ਉਹਦੀ ਇੰਪਰੂਵਮੈਂਟ ਹੈ ਉਹ ਉਸ ਚੀਜ਼ ਦੀ ਕਰੀਏ, ਠੀਕ ਹੈ ਜੀ। ਕਿਉਂਕਿ ਅਸੀਂ ਵੀ ਇਹੀ ਚਾਹੁੰਦੇ ਹਾਂ, ਸਾਰਿਆਂ ਨੇ 600 ਰੁਪਏ ਭਰੇ ਨੇ, ਜਿਹੜੇ ਵੀ ਚੱਲ 600-250 ਜਿੰਨੇ ਵੀ ਰੁਪਏ ਭਰੇ ਨੇ ਉਹ ਆਪਾਂ ਖਰਾਬ ਨਹੀਂ ਜਾਣ ਦੇਣੇ, ਉਹ ਕਿਹਦੇ ਵਾਸਤੇ? ਆਪਾਂ ਨੇ ਪੋਸਟਾਂ ਲੈਣ ਵਾਸਤੇ ਭਰੇ ਨੇ ਉੱਥੇ, ਸਰਕਾਰੀ ਨੌਕਰੀ ਵਾਸਤੇ, ਠੀਕ ਹੈ ਜੀ। ਤਾਂ ਚਲੋ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਅਤੇ ਕੁਛ ਨਹੀਂ ਸਮਝਦਾ ਤਾਂ ਨੀਚੇ ਕਮੈਂਟ ਕਰਿਆ ਕਰੋ, ਅਤੇ ਨਾਲ ਨਾਲ ਤੁਸੀਂ ਆਪਸ਼ਨ ਵੀ ਤੁਸੀਂ ਨਾਲ ਨਾਲ ਆਪਣੇ ਦਿਆ ਕਰੋ, ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਤੁਸੀਂ ਕਿੰਨੇ ਸਹੀ ਹੋ ਕਿੰਨੇ ਗਲਤ ਹੋ। ਅਤੇ ਐਂਡ 'ਤੇ ਮੈਂ ਤੁਹਾਨੂੰ ਕੁਛ ਕੁਸ਼ਚਨ ਵੀ ਦਊਂਗੀ, ਜਿਹਦੇ ਤੁਹਾਨੂੰ ਆਨਸਰ ਹੈ ਉਹ ਤੁਸੀਂ ਆਪ ਕਰਕੇ ਆਇਓ, ਲੱਭ ਕੇ ਲੈ ਕੇ ਆਇਓ, ਠੀਕ ਹੈ ਜੀ। ਅਤੇ ਆਪਾਂ ਉਸ ਤੋਂ ਬਾਅਦ ਇੱਕ ਉਹਦੀ ਫੋਟੋ ਖਿੱਚ ਕੇ ਕਮੈਂਟਰੀ ਟੈਬ ਦੇ ਵਿੱਚ ਪਾ ਦਾਂਗੀ, ਇਹਦਾ ਇਹਦਾ ਇਹ ਆਨਸਰ, ਤੁਸੀਂ ਤਾਂ ਉਹਦੇ ਵਾਸਤੇ ਮਿਲਾ ਸਕੋ ਕਿ ਤੁਹਾਡੇ ਆਨਸਰ ਠੀਕ ਹੈ ਜਾਂ ਫਿਰ ਗਲਤ ਹੈ, ਠੀਕ ਹੈ ਜੀ। 39ਵਾਂ ਆਪਣਾ ਕੁਸ਼ਚਨ ਹੈ ਟਾਈਲ, ਮੋਸੈਕ, ਨੋਟ ਕਿਸ ਚੀਜ਼ ਦੀ ਹੁੰਦੀ ਹੈ? ਜਿਵੇਂ ਟਾਈਲ, ਟਾਈਲ ਜਿਹੜੀਆਂ ਹੈਗੀਆਂ ਨੇ ਉਹਦੇ ਕੀ ਹੁੰਦਾ? ਮੋਸੈਕ। ਨੋਟ ਕੀ ਹੁੰਦਾ? ਕਿਸੇ ਵੀ ਚੀਜ਼ ਨੂੰ ਗੱਠ ਮਾਰਨੀ, ਠੀਕ ਹੈ। 39 ਤਾਂ ਇਹਦਾ ਜਿਹੜਾ ਕਰੈਕਟ ਆਪਸ਼ਨ ਕੀ ਹੋਊਗਾ? ਉਹ ਹੋਊਗਾ ਮੈਕਰੇਨ, ਠੀਕ ਹੈ।
ਆਪਣਾ ਉਸ ਤੋਂ ਬਾਅਦ ਕਿਹੜਾ, ਹਾਂ 40ਵਾਂ ਕੁਐਸਚਨ ਕੀ ਹੈ, ਇੰਪੋਰਟ ਐਕਸਪੋਰਟ। ਇੰਪੋਰਟ ਐਕਸਪੋਰਟ ਯਾਨੀ ਕਿ ਕੋਈ ਚੀਜ਼ ਆਪਾਂ ਨੇ ਮੰਗਾਉਣਾ, ਕੋਈ ਚੀਜ਼ ਬਾਹਰ ਭੇਜਣੀ ਜਾਂ ਫਿਰ ਇੰਡੀਆ ਤੋਂ ਜਿਵੇਂ ਇੰਪੋਰਟ ਕਰਾਉਂਦੇ ਹਾਂ ਜਾਂ ਫਿਰ ਬਾਹਰੋਂ ਐਕਸਪੋਰਟ ਕਰਾਉਂਦੇ ਹਾਂ, ਠੀਕ ਹੈ, ਤਾਂ ਇਹਦਾ ਐਕਸਪੈਂਡੀਚਰ ਦਾ ਕੀ ਹੋਊਗਾ ਐਵੇਂ। ਇੰਪੋਰਟ ਹੈ ਜਿਵੇਂ ਇੰਪੋਰਟ ਐਕਸਪੋਰਟ ਹੈ, ਤਾਂ 40ਵੇਂ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਆਪਣੇ ਲਈ ਕੀ ਹੋਊਗਾ, ਹੋਊਗਾ ਆਪਸ਼ਨ ਬੀ। ਐਕਸਪੈਂਡੀਚਰ ਕੀ ਹੁੰਦਾ, ਖਰਚ। ਖਰਚ ਕਿਸ 'ਤੇ ਚੀਜ਼ ਹੋਊਗਾ, ਕਿਸ 'ਤੇ ਹੋਊਗਾ ਖਰਚ, ਰਿਵੈਨਿਊ 'ਤੇ। ਰਿਵੈਨਿਊ ਕੀ ਹੁੰਦੀ ਹੈ, ਕਿੰਨਾ ਵੀ ਜਿਹੜਾ ਪੈਸਾ ਇੱਧਰ ਉੱਧਰ ਜਾ ਰਿਹਾ ਉਹ 'ਤੇ ਹੋਊਗਾ ਨਾ ਖਰਚ ਆਪਣਾ, ਠੀਕ ਹੈ। ਉਸ ਤੋਂ ਬਾਅਦ 41ਵਾਂ ਕੁਐਸਚਨ ਹੈ ਹਿੱਲ। ਹਿੱਲ ਦੇ, ਹਿੱਲ ਜਿਹੜੇ ਹੁੰਦੇ ਨੇ ਉੱਥੇ ਕੀ ਹੁੰਦੇ ਨੇ, ਮਾਊਂਟੇਨ। ਐਵੇਂ ਸਟ੍ਰੀਮ 'ਤੇ ਕੀ ਹੋਊਗਾ, 41ਵਾਂ ਦਾ ਜਿਹੜਾ ਆਪਣਾ ਕਰੈਕਟ ਆਪਸ਼ਨ ਹੈ, ਠੀਕ ਹੈ। ਇਹ ਕੀ, ਇਹ ਤੋਂ ਵੱਡਾ, ਹਿੱਲ ਤੋਂ ਵੱਡਾ ਕੀ ਆ ਗਿਆ, ਪਹਾੜ। ਸਟ੍ਰੀਮ ਤੋਂ ਵੱਡਾ ਕੀ ਹੋਊਗਾ ਇੱਥੇ, 41ਵਾਂ ਦਾ ਤੁਸੀਂ ਦੱਸਣਾ। ਹਿੱਲ ਕੀ ਹੁੰਦਾ, ਛੋਟੀ ਪਹਾੜੀ। ਮਾਊਂਟੇਨ ਕੀ ਹੁੰਦੇ ਨੇ, ਵੱਡੇ ਪਹਾੜ। ਸਟ੍ਰੀਮ ਐਵੇਂ, ਇਹਦਾ ਸਟ੍ਰੀਮ ਤੋਂ ਵੱਡਾ ਤੁਸੀਂ ਦੱਸਣਾ। ਸਟ੍ਰੀਮ ਤੋਂ ਵੱਡਾ ਜਿਹੜਾ ਇਹਦਾ ਕਰੈਕਟ ਆਪਸ਼ਨ ਹੈ 41 ਦਾ, ਉਹ ਕੀ ਆਪਣੇ ਲਵੇ, ਕੀ ਯਾਨੀ ਕਿ ਰੀਵਰ। ਸਟ੍ਰੀਮ ਤੋਂ ਵੱਡੀ ਕੀ ਹੁੰਦੀ, ਸਟ੍ਰੀਮ ਯਾਨੀ ਕਿ ਛੋਟੀ ਜਿਹੜੀ ਨਦੀ ਹੁੰਦੀ ਹੈ ਉਹਨੂੰ ਕਹਿ, ਰੀਵਰ ਜਿਹੜੇ ਵੱਡੇ ਹੁੰਦੇ ਨੇ ਰੀਵਰ, ਉਹਨੂੰ ਕਹਿ ਦਿੰਦੇ ਸਟ੍ਰੀਮ। ਛੋਟਾ ਜਿਹਾ ਪਾਣੀ ਹੋਵੇ ਉਹਨੂੰ ਸਟ੍ਰੀਮ ਆਪਾਂ ਕਹਿ ਦਿੰਦੇ ਹਾਂ। 42ਵਾਂ ਕੁਐਸਚਨ, ਕੰਟਰੀ ਦਾ ਕੀ ਹੁੰਦਾ, ਪ੍ਰੈਸੀਡੈਂਟ। ਤਾਂ ਸਟੇਟ ਦਾ ਕੌਣ ਹੋਊਗਾ, 42ਵਾਂ ਦਾ ਕਰੈਕਟ ਆਪਸ਼ਨ ਆਪਣੇ ਲਵੇ ਕੀ ਹੈ, ਸਟੇਟ ਦਾ ਹੁੰਦਾ ਗਵਰਨਰ। ਜਿਵੇਂ ਪੂਰੀ ਕੰਟਰੀ ਦਾ ਮੇਨ ਹੈੱਡ ਕੌਣ ਹੈ, ਪ੍ਰੈਸੀਡੈਂਟ। ਸਟੇਟ ਦਾ ਕੌਣ ਮੇਨ ਹੈੱਡ ਹੈ, ਆਪਣਾ ਗਵਰਨਰ, ਠੀਕ ਹੈ ਜੀ। ਉਸ ਤੋਂ ਬਾਅਦ ਬ੍ਰੈਡ ਹੁੰਦਾ, ਬ੍ਰੈਡ ਤੋਂ ਕਹਿੰਦਾ ਈਸਟ, ਠੀਕ ਹੈ। ਬ੍ਰੈਡ ਦੇ ਵਿੱਚ ਕੀ ਹੈ, ਜਿਹੜੀ ਉਹ ਨਹੀਂ ਲੱਗ ਜਾਂਦੀ ਬ੍ਰੈਡ ਨੂੰ, ਆਪਾਂ ਜੇਕਰ 4-5 ਦਿਨ ਰੱਖੀਏ ਤਾਂ ਉਹ ਹਰਾ ਹਰਾ ਜਿਹਾ ਹੋ ਜਾਂਦਾ, ਕੁਛ ਕੀ ਕਹਿੰਦੇ ਤੁਸੀਂ ਉਹਨੂੰ, ਫੰਗਸ ਫੁੰਗਸ ਜਿਹੜੀ ਉਹਦੇ ਉੱਤੇ ਲੱਗ ਜਾਂਦੀ ਹੈ ਐਵੇਂ। ਤਾਂ ਹੁਣ ਜਿਹੜੀ ਕਾਰਡ ਹੈ ਉਹਦੇ ਵਿੱਚ ਤੁਸੀਂ ਦੱਸਣਾ ਕਿ ਕਾਰਡ ਦੇ ਵਿੱਚ ਕੀ ਲੱਗਦੀ ਹੈ, ਠੀਕ ਹੈ। ਯਾਨੀ ਕਿ ਬ੍ਰੈਡ ਦੇ ਕਾਰਨ ਈਸਟ ਹੁੰਦੀ ਹੈ, ਤਾਂ ਕਾਰਡ ਦੇ ਕਾਰਨ ਕੀ ਹੋਊਗਾ, ਬੈਕਟੀਰੀਆ, ਠੀਕ ਹੈ ਜੀ। ਉਸ ਤੋਂ ਬਾਅਦ ਕੋਰਟ। ਕੋਰਟ ਕੀ ਕਰਦਾ, ਆਪਾਂ ਨੂੰ ਜਸਟਿਸ ਦਿੰਦਾ, ਇਨਸਾਫ਼ ਦਿੰਦਾ। ਕੋਰਟ ਕੀ ਹੁੰਦਾ, ਕੋਰਟ ਕਚਹਿਰੀਆਂ ਹੁੰਦੀਆਂ ਨੇ, ਉਹ ਆਪਾਂ ਨੂੰ ਇਨਸਾਫ਼ ਦਿੰਦੇ ਹਨ, ਜਸਟਿਸ। ਐਵੇਂ ਸਕੂਲ ਆਪਾਂ ਨੂੰ ਕੀ ਦਿੰਦਾ, 44 ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਕੀ ਦਿੰਦਾ, ਪੜ੍ਹਾਈ ਦਿੰਦਾ, ਯਾਨੀ ਕਿ ਐਜੂਕੇਸ਼ਨ ਆਪਾਂ ਨੂੰ ਪ੍ਰੋਵਾਈਡ ਕਰਦਾ ਸਕੂਲ। ਉਸ ਤੋਂ ਬਾਅਦ ਕੁਆਡਜ, ਕੁਆਡਜ ਕਿੱਥੇ ਯੂਜ਼ ਕਰਦੇ ਹਾਂ ਆਪਾਂ, ਰੇਡੀਓ ਦੇ ਵਿੱਚ। ਕੁਆਡਜ ਇੱਕ ਧਾਤੂ ਦਾ ਨਾਮ ਹੈ, ਉਹਨੂੰ ਆਪਾਂ ਰੇਡੀਓ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਅਤੇ ਐਵੇਂ ਜਿਹੜਾ ਜਿਪਸਮ ਹੈ ਉਹ ਕਿੱਥੇ ਇਸਤੇਮਾਲ ਕੀਤਾ ਜਾਂਦਾ ਹੈ, ਉਹ ਕੀਤਾ ਜਾਂਦਾ ਸੀਮੈਂਟ, ਸੀਮੈਂਟ ਦੇ ਵਿੱਚ। ਸੀਮੈਂਟ ਦੇ ਵਿੱਚ ਜਿਹੜਾ ਜਿਪਸਮ ਹੈ ਉਹ ਇਸਤੇਮਾਲ ਹੈ, ਉਹ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਆਪਣਾ 46ਵਾਂ, ਕਰੋਮਾਈਟ ਦਾ ਕਿਹਦੇ ਨਾਲ ਰਿਲੇਟਡ ਹੈ, ਕਰੋਮੀਅਮ। ਇਲੀਮੀਨੇਟ ਜਿਹੜਾ ਹੈ, ਇਲੀਮੀਨੇਟ ਇਹਦੇ ਕਿਹਦੇ ਨਾਲ ਰਿਲੇਟਡ ਹੈ, 46ਵਾਂ ਦਾ ਜਿਹੜਾ ਆਪਣਾ ਕਰੈਕਟ ਆਪਸ਼ਨ ਹੈ ਉਹ ਤੁਸੀਂ ਦੱਸਣਾ। ਕਰੋਮਾਈਟ ਕੀ ਹੈ, ਮਿਨਰਲ ਹੈ ਜਿਹੜਾ ਕਰੋਮੀਅਮ ਤੋਂ ਆਪਾਂ ਨੂੰ ਮਿਲਦਾ ਹੈ, ਪਰ ਜਿਹੜਾ ਇਲੀਮੀਨੇਟ ਹੈ ਇਹ ਜਿਹੜਾ ਮਟੀਰੀਅਲ ਹੈ, ਠੀਕ ਹੈ, ਇਹ ਆਪਾਂ ਨੂੰ ਕਿਸ ਚੀਜ਼ ਤੋਂ ਮਿਲਦਾ, ਇਹ ਆਪਾਂ ਨੂੰ ਮਿਲਦਾ ਮਿਨਰਲ ਆਫ ਟਾਈਟੇਨੀਅਮ ਤੋਂ। ਟਾਈਟੇਨੀਅਮ ਦਾ ਜਿਹੜਾ ਮਿਨਰਲ ਹੁੰਦਾ ਉਹਨੂੰ ਕਿਹਾ ਜਾਂਦਾ ਇਲੀਮੀਨੇਟ, ਅਤੇ ਬਾਕੀ ਇਹਨੂੰ ਕਿਹਾ ਜਾਂਦਾ ਕਰੋਮੀਅਮ, ਕਰੋਮਾਈਟ, ਠੀਕ ਹੈ ਜੀ। ਨੈਕਸਟ ਕੁਐਸਚਨ ਆਪਣਾ ਦੇਖਦੇ ਹਾਂ, ਆਪਾਂ ਉੱਪਰ ਕਰ ਲੈਂਦੇ ਹਾਂ ਥੋੜ੍ਹਾ ਜਿਹਾ। ਕਮਾਂਡ, ਕਮਾਂਡ ਕੋਈ ਦੇ ਰਿਹਾ ਤਾਂ ਆਰਡਰ ਦੇ ਰਿਹਾ ਉਹ ਆਪਾਂ ਨੂੰ, ਠੀਕ ਹੈ। ਕੋਈ ਆਪਾਂ ਨੂੰ ਜਿਵੇਂ ਆਰਮੀ ਦੇ ਵਿੱਚ ਆਪਾਂ ਗੱਲ ਕਰੀਏ, ਇਹ ਕਰੋ ਇਹ ਕਰੋ, ਕਮਾਂਡ ਦੇ ਰਿਹਾ ਹੁੰਦਾ ਆਪਾਂ ਨੂੰ ਕੋਈ, ਆਪਾਂ ਉਹਦਾ ਆਰਡਰ ਹੈ ਉਹ ਮੰਨਦੇ ਹਾਂ, ਆਪਾਂ ਉਹਦਾ ਆਰਡਰ ਹੈ ਉਹ ਮੰਨਦੇ ਹਾਂ। ਇੱਕ ਦੂਜੇ ਦੇ ਇਹ ਕੀ ਨੇ, ਸਾਇਨੋਨੀਅਮ ਨੇ। ਕਮਾਂਡ ਦੇਣਾ ਕਿਸੇ ਨੂੰ, ਆਰਡਰ ਦੇਣਾ ਬਈ ਇਹ ਕੰਮ ਕਰ, ਤੂੰ ਕਮਾਂਡ ਦੇ ਰਿਹਾ ਫਿਰ ਮੈਂ ਆਰਡਰ ਦੇ ਰਿਹਾ, ਸਾਇਨੋਨੀਅਮ ਯਾਨੀ ਕਿ ਸੇਮ ਸੇਮ। ਕਨਫਿਊਜ਼ਨ ਦਾ ਤੁਸੀਂ ਦੱਸੋ ਹੁਣ ਕੀ ਹੋਊਗਾ, ਕਨਫਿਊਜ਼ਨ ਦਾ ਕੀ ਹੋਊਗਾ, ਚਾਓਸ, ਠੀਕ ਹੈ। ਰੂਬੀ ਕੀ ਹੁੰਦਾ, ਰੈੱਡ ਕਲਰ ਦਾ, ਠੀਕ ਹੈ। ਇਹ ਜਿਹੜੇ ਆਪਾਂ ਉਹ ਨਹੀਂ ਪਾਉਂਦੇ ਅੰਗੂਠੀਆਂ ਹੁੰਦੀਆਂ ਨੇ ਜਿਹੜੀਆਂ ਅੱਡ ਉਹਦੀਆਂ ਰਾਸ਼ੀ ਦੀਆਂ, ਐਵੇਂ ਹੁੰਦਾ ਰੂਬੀ। ਰੂਬੀ ਇੱਕ ਮਟੀਰੀਅਲ ਹੁੰਦਾ ਜਿਹੜਾ ਰੈੱਡ ਕਲਰ ਦਾ ਹੁੰਦਾ। ਐਵੇਂ ਸਫੀਅਰ ਤੁਸੀਂ ਦੱਸਣਾ 48 ਦਾ, ਇਹ ਕਿਹੜੇ ਰੰਗ ਦਾ ਹੁੰਦਾ, ਇਹ ਬਲੂ ਕਲਰ ਦਾ ਹੁੰਦਾ, ਠੀਕ ਹੈ ਨਾ। ਸਫੀਅਰ ਜਿਹੜਾ ਬਲੂ ਕਲਰ ਦਾ, ਪ੍ਰੀਸੀਅਸ ਜਿਹੜਾ ਹੋਊਗਾ, ਪ੍ਰੀਸੀਅਸ ਸਟੋਨ ਹੁੰਦਾ, ਪੱਥਰ ਹੁੰਦੇ ਨਾ, ਇਹ ਰੂਬੀ ਹੋ ਗਿਆ, ਸਫੀਅਰ ਹੋ ਗਿਆ, ਪੱਥਰ ਹੁੰਦੇ ਨੇ। ਹਾਊਸ ਦੇ ਵਿੱਚ ਕੀ ਹੁੰਦਾ, ਗਾਰਬੇਜ, ਠੀਕ ਹੈ, ਹਾਊਸ ਗਾਰਬੇਜ। ਐਵੇਂ ਔਰ ਦਾ ਤੁਸੀਂ ਦੱਸਣਾ 49 ਦਾ ਜਿਹੜਾ ਕਰੈਕਟ ਆਪਸ਼ਨ ਹੈ, ਯਾਨੀ ਕਿ ਜਿਹੜਾ ਆਪਣਾ ਵੇਸਟ ਹੁੰਦਾ ਹਾਊਸ ਦਾ, ਵੇਸਟ ਕਿਹਨੂੰ ਕੀ ਕਹਿੰਦਾ, ਗਾਰਬੇਜ ਕਹਿੰਦੇ, ਆਪਣਾ ਘਰ ਦੇ ਵਿੱਚ ਕੂੜਾ ਕਰਕਟ ਜਿਹੜਾ ਹੁੰਦਾ ਉਹਨੂੰ ਗਾਰਬੇਜ ਕਹਿੰਦੇ। ਐਵੇਂ ਔਰ ਦੇ ਵਿੱਚ ਜਿਹੜਾ ਕੂੜਾ ਕਰਕਟ ਹੁੰਦਾ 49ਵੇਂ ਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ, ਠੀਕ ਹੈ, ਉਹਨੂੰ ਕੀ ਕਹਿੰਦੇ ਨੇ, ਔਰ ਕਿਹਦੇ ਵਿੱਚ ਹੁੰਦੀਆਂ ਨੇ, ਔਰ ਇੰਪਿਊਰਿਟੀਜ਼ ਹੁੰਦੀਆਂ ਨੇ। ਇੰਪਿਊਰਿਟੀਜ਼ ਜਿਹੜੀਆਂ ਹੈਗੀਆਂ ਨੇ ਉਹ ਕਿਹਦੇ ਵਿੱਚ ਹੁੰਦੀਆਂ ਨੇ, 49ਵੇਂ ਦਾ ਜਿਹੜਾ ਆਪਣਾ ਕਰੈਕਟ ਆਪਸ਼ਨ ਹੈ ਉਹ ਕੀ ਹੈ, ਆਪਣਾ ਗੈਂਗ। ਗੈਂਗ ਦੇ ਵਿੱਚ ਕੀ ਹੁੰਦੇ ਨੇ, ਇੰਪਿਊਰਿਟੀਜ਼, ਠੀਕ ਹੈ ਜੀ, ਔਰ ਹੁੰਦੇ ਨੇ ਇਹਦੇ ਵਿੱਚ। ਹੋਂਗਕੋਂਗ ਚਾਈਨਾ ਨਾਲ ਰਿਲੇਟਡ ਹੈ, ਚਾਈਨਾ ਦੀ ਕੀ ਹੈ, ਹੋਂਗਕੋਂਗ ਹੈ। ਅਤੇ ਐਵੇਂ ਵਾਟੀਕਨ ਸਿਟੀ ਦੀ ਕੀ ਹੋਊਗੀ, ਵਾਟੀਕਨ ਸਿਟੀ ਕਿੱਥੇ ਹੈ ਇਹ ਤੁਸੀਂ ਦੱਸਣਾ, ਪੰਜਾਬਾਂ, ਠੀਕ ਹੈ। ਹੋਂਗਕੋਂਗ ਇੱਕ ਸਿਟੀ ਹੈ, ਕਿਸ ਚੀਜ਼ ਦੀ, ਚਾਈਨਾ ਦੀ। ਤਾਂ ਵਾਟੀਕਨ ਕਿਸ ਚੀਜ਼ ਦੀ ਸਿਟੀ ਹੈ, ਵਾਟੀਕਨ ਦਾ ਜਿਹੜਾ ਕਰੈਕਟ ਆਪਸ਼ਨ ਹੈ ਉਹ ਰੋਮ, ਰੋਮ ਦੀ ਇੱਕ ਸਿਟੀ ਹੈ ਜਿਹਨੂੰ ਕਿਹਾ ਜਾਂਦਾ ਵਾਟੀਕਨ ਸਿਟੀ। ਤਾਂ ਆਪਾਂ 50 ਕੁਐਸਚਨ ਪੂਰੇ ਕਰ ਲਏ, ਚਲੋ ਹੋਪ ਜਦ ਤੱਕ ਆਪਣੀ ਚੱਲਦਾ ਸੈਸ਼ਨ ਚਲਾ ਹੀ ਰੱਖਾਂਗੇ, ਜਿੰਨੇ ਵੀ ਕੁਐਸਚਨ ਹੁੰਦੇ ਨੇ ਅਤੇ ਥੋੜ੍ਹੇ ਬਹੁਤੇ ਕੁਐਸਚਨ ਤੁਹਾਨੂੰ ਅਸੀਂ ਦੇਵਾਂਗੇ ਸੋਲਵ ਕਰਨ ਵਾਸਤੇ। ਤਾਂ ਐਨਾਲੋਗੀ ਆਪਣਾ ਅੱਜ ਖਤਮ ਹੋ ਜਾਣਾ, ਆਪਾਂ ਜਿਹੜਾ ਆਪਣਾ ਦੂਜਾ ਸੈਸ਼ਨ ਹੋਊਗਾ ਅੱਜ 12 ਵਜੇ, ਉਹਦੇ ਵਿੱਚ ਆਪਾਂ ਕੁਛ ਹੋਰ ਹੈ ਜਿਹੜਾ ਰੀਜਨਿੰਗ ਦਾ ਕੋਈ ਵੀ ਟੋਪਿਕ ਹੈ ਉਹ ਆਪਾਂ ਕੰਪਲੀਟ ਕਰਨਾ, ਕਿਉਂਕਿ ਮੈਨੂੰ ਲੱਗਦਾ ਕਿੰਨੇ ਕੁਐਸਚਨ ਮੈਂ ਤੁਹਾਨੂੰ ਸਮਝਾ ਦਿੱਤੇ, ਤਾਂ ਇਹਦੇ ਵਿੱਚੋਂ ਤੁਸੀਂ ਹੁਣ ਸਮਝ ਗਏ ਹੋਣੇ ਕਿ ਤੁਸੀਂ ਉੱਥੇ ਕੀ ਟਿੱਕ ਮਾਰ
चलो थोड़ा जा होर कर लेने क्वेश्चन। स्टील दे की होंगे ने रेल, स्टील तो पता है ना, स्टील आयरन लोहा हो गया, स्टील हो गया गोल्ड सिल्वर, एवं स्टील दे रेल्स होंगे ने, तो एलनीको की चीज़ होगी, कमंजमें का जो अपना करैक्ट ऑप्शन होगा वह की होगा अपना ऑप्शन डी, मैगनेट की एलनीको होंगे ने, स्टील दिया रेल्स होंगे ने। ठीक है चलो नैक्सट देखते हैं आप थोड़े जे 60 क्वेश्चन होर, मतलब 60 तक कर लें, 5-6 क्वेश्चन होर कर लें, बाकी मैं तुम्हें होमवर्क है वो दे दूंगा। ठीक है आप उरे तक कर लें 60 क्वेश्चन तक, नहीं तो क्वेश्चन बहुत ज्यादा ने तो सारे तो नहीं होने अपने तो कवर, तो बाकी नोट्स प्रोवाइड कर देना या फिर तुम नोट्स के है तो ये आंसर भी ने, मैं ये आंसर वो भी तुम दिखा देना, नीचे ये आंसर भी लिखे हुए हैं ताकि जे सा तो नोट्स लै रहे हैं उन्होंने कोई प्रॉब्लम। ठीक है तो 52 का अपना की है पोडल, पोडल किस चीज़ का होंगे डोग का कुत्ता, वह क्या होंगे पोडल होंगे, एवं मूस जो होंगे मूस की होंगे चूहा, चूहे का की होगा एवं, तो यह करैक्ट ऑप्शन की है चूहे का की होंगे अपने लवे कितने गया अपना, हाँ पोडल का डोग होंगे, तो मूस का की होगा करैक्ट ऑप्शन है यदा डीयर, डीयर का होंगे मूस। ठीक है जी उस तो बाद अपना की है पुश, पुश करना धक्का मारना, पुल करना खिंचना, थ्रो करना मतलब वो करना फेंकना किसी चीज़ में। ठीक है ये देख लो कि उल्ट फुलट जो हो रहे हैं ना, एवं तुम ध्यान रखना भी की है। उस तो बाद एंटोनियम ने पुश करना, पुल करना उल्ट हो गया, थ्रो करना, तो यह सूत्र में 53 का करैक्ट ऑप्शन आऊगा सी, पिक करना डिगना, तो पिक करना चुकना। ठीक है जी नैफ्थलीन, नैफ्थलीन कि रिलेटेड है कोल तार। ठीक है चरंजमे का जो करैक्ट ऑप्शन है वह की होगा, यानी कि अपने तो एक दूजे तो मिलता है, नैफ्थलीन तो कोल तार मिलता है, कोल तार तो नैफ्थलीन, एवं डाइस आपको कितों कितों मिलते हैं, तो आपको कितों मिलते हैं पेट्रोलीयम तो, पेट्रोलीयम तो डाइस होंगे ने, कोल तार तो नैफ्थलीन। डार्विन एवोल्यूशन लुक, उसके बाद आर्कमिड यदा की होगा, एवोल्यूशन की खोज किने की सी डार्विन ने, आर्कमिड ने कि खोज की सी ये दसना हूँ तुम्हें। ठीक है यदि थ्यूरी दिती सी एवोल्यूशन की डार्विन ने, आर्कमिड ने कि थ्यूरी दिती सी वो दिती सी उन्हें बुएनसी की। ठीक है होट ओवन, होट गर्म, ओवन ये गर्म कितने होंगे ओवन च होंगे ना, तो कोल्ड कितने होगा ठंडा कितने होगा, ये कितने होगा अपना रेफ्रिजरेटर फ्रिज के। ठीक है कॉन्फ्रेंस के कौन होंगे चेयर, कॉन्फ्रेंस कि चेयरमैन जो होंगे उदो की होंगी है कॉन्फ्रेंस होंगी है 67 का कितने आप आ गए 57, हाँ 67 गलत लिखा गया इतने 57 आना अपना, हाँ ठीक है 56 57 के की कहा गया जो चेयरमैन होंगे, चेयरमैन हाईएसट अथॉरिटी होंगी है ना, सब तो उच्चा कॉन्फ्रेंस के सब तो उपर कौन बैठता है चेयरमैन होंगे। ठीक है कॉन्फ्रेंस हो चेयरमैन उपर होगा, एवं न्यूज़पेपर के कौन होंगे तो 67 है जो 57 है, 57 है जो करैक्ट ऑप्शन की है एडिटर। ठीक है तो न्यूज़पेपर का सब तो बड़ा कौन होगा एडिटर, जो एडिट करता है सारा कुछ देखता है। ड्रामा की होंगे स्टेज पर, स्टेज पर ड्रामा करने तो टेनिस कितने खेला जाता है 58 का करैक्ट ऑप्शन अपने लवे की होगा, तो ड्रामा कितने खेला जाता ऑप्शन सी कोर्ट के ड्रामा खेला जाता है, ये कोर्ट वो वकील वाला कोर्ट नहीं है। ठीक है ये दूजा कोर्ट है जो टेनिस खेलते हैं। ट्री कितने होंगे ने फॉरैसट के, ग्रास कितने होगी फिर, ग्रास देखो 59 का जो करैक्ट ऑप्शन आऊगा वह कितने होगी लॉन के ग्रास होंगी, तो फॉरैसट जंगल सॉरी जंगल पेड़ होंगे ने, तो लॉन के ग्रास होंगी है। तो लास्ट क्वेश्चन होर कर लें आप, जाइंट डवाफ जीनियस का की होगा, जाइंट कहता बहुत उच्चा, डवाफ कहता बहुत छोटा, जीनियस कहता बहुत ज़्यादा होशियार, तो नैक्सट की अपना हाँ हूँ दसो होशियार का जो उल्ट है वह की होगा, तो जो अपना 60 का करैक्ट ऑप्शन है वह ऑप्शन सी ईडीएट, एक तो चलाक है दूजा की है ईडीएट। तो देखो जी अपने ये घट तो घट 60 क्वेश्चन आप कर ले, मैं सोचता भी ये सफिशियंट ने 60 क्वेश्चन अपने एनालॉगी के, रीजनिंग का है आप एक टॉपिक वो कवर कर लिया अच्छे, बाकी जोड़े क्वेश्चन ने यह तुम देख लो एक बार यदि फोटो खिंच लो, 61 to 75 तुम क्वेश्चन है ये आंसर तुम मैं दसना है कि यद आंसर होगा। ठीक है एक पेज से लिख के मतलब आप ही जिड़ी जोड़े वट्सएप से जुड़े हुए ने साढ़े उन्होंने वास्ते अड्ड है, तो अड्ड मतलब उन्होंने मैं क्वेश्चन आप लूँगा, तो बाकी जेडे साढ़े वट्सएप से नहीं जुड़े हो तो इन्होंने 61 तो लैके 75 तक एक बार क्वेश्चन की रोक के वीडियो में पोज करके ये जी फोटो है वह खिंच लवो या फिर इन्होंने ए बी सी तुम वो लिख लो, मैं एक कैमरे टैब पोस्ट पा दूंगा कि इन्हों के करैक्ट ऑप्शन वो की सके, तो जिड़े ने मेरे नोट्स लै रखे ने उन्होंने वास्ते की है कि ये जो आंसर ने वो मैं बिच ही दे रखे ने, मैं तुम्हें दिखा दिना एक बार, हाँ देखो जी ये सारे आंसर आ गए पहले तो लैके सारे जिन्हें भी है, तो आंसर ये क्यों आए वो भी दे रखे एग्जाम बेस विद एक्सप्लेनेशन के नाल। ठीक है जी ये सारे जो मेरे वट्सएप के ग्रुप जुड़े हुए हैं, वट्सएप की असं 125 रुपये जी फीस है वो रखी हुई है जिद असी नोट्स प्रोवाइड करते हैं। ठीक है ये उन्होंने वास्ते ने सारे आंसर ने पूरे 75 तक। ठीक है तो नोट्स मैं तुम्हें प्रोवाइड किए हुए हैं तो तुम ये देख सकते हो, तो आप मिलते हैं अब 12 बजे दूजे सैक्शन दूजा अपना सैशन है वो।
ਤਾਂ ਕੁਛ ਵੀ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਹੁਣੇ ਪੁੱਛ ਲਓ। ਆਪਾਂ ਇੱਕ ਦੋ ਮਿੰਟ ਹੋਰ ਆਪਾਂ ਇੱਥੇ ਹੈਗੇ ਹਾਂ, ਉਸ ਤੋਂ ਬਾਅਦ ਆਪਾਂ 12 ਵਜੇ ਮਿਲਦੇ ਹਾਂ ਨੈਕਸਟ ਆਪਣਾ ਜਿਹੜਾ ਸੈਸ਼ਨ ਹੋਊਗਾ ਉਹਦੇ ਵਿੱਚ। ਠੀਕ ਹੈ ਜੀ, ਅਤੇ ਤਿਆਰੀ ਕਰਦੇ ਰਹੋ ਕਿਉਂਕਿ ਤੁਹਾਨੂੰ 600 ਰੁਪਏ ਭਰੇ ਅਤੇ ਆਪਾਂ ਉਹ ਖਰਾਬ ਨਹੀਂ ਜਾਣ ਦੇਣਾ, ਆਪਾਂ ਨੂੰ ਪਤਾ ਕਿ ਪੈਸੇ ਕਿੰਨੇ ਔਖੇ ਬਣਦੇ ਨੇ। ਠੀਕ ਹੈ, ਤਾਂ ਤਿਆਰੀ ਕਰਦੇ ਰਹੋ ਸਾਡੇ ਨਾਲ। ਰੀਜਨਿੰਗ ਦੀ ਤਿਆਰੀ ਆਪਣੀ ਚੱਲ ਰਹੀ ਹੈ, ਖਤਮ ਕਰਦੇ ਨੇ ਜੀ ਸਭ ਤੋਂ ਆਪਾਂ ਰੀਜਨਿੰਗ ਦੀ। ਨੈਕਸਟ ਹਫ਼ਤਾ ਆਪਾਂ ਮੈਥਮੈਟਿਕਸ ਦੀ ਕਰਾਂਗੇ ਅਤੇ ਮੈਥਮੈਟਿਕਸ ਦਾ ਸਿਲੇਬਸ ਕੀ ਹੋਊਗੀ ਮੈਂ ਦੱਸਿਆ ਹੋਇਆ ਤੁਹਾਨੂੰ, ਜਨਰਲ ਨੌਲੇਜ ਦਾ ਦੱਸਿਆ ਹੋਇਆ, ਪੰਜਾਬ ਦਾ, ਮੈਡੀਕਲ ਕੁਸ਼ਚਨ, ਇੰਗਲਿਸ਼ ਦੇ ਕੁਸ਼ਚਨ। ਇੱਕ ਇੱਕ ਹਫ਼ਤਾ ਆਪਾਂ ਸਾਰਿਆਂ 'ਤੇ ਲਾ ਕੇ ਖਤਮ ਕਰ ਦੇਣਾ। ਤਿੰਨ ਤਿੰਨ ਆਪਾਂ ਕਲਾਸਾਂ ਲਿਆ ਕਰਾਂਗੇ, ਜਿਵੇਂ ਹੁਣ ਅੱਜ ਲਾਈਵ ਪ੍ਰੀਮੀਅਰ ਚੱਲ ਰਿਹਾ, ਐਵੇਂ ਆਪਾਂ ਡੇਲੀ ਦੀ ਲਾਈਵ ਪ੍ਰੀਮੀਅਰ ਕਲਾਸ ਆ ਉਹ ਹੋਇਆ ਕਰੋ, ਜਿਵੇਂ ਵਿੱਚ ਤੁਸੀਂ ਜਿਹਦੇ ਵਿੱਚ ਤੁਸੀਂ ਆਪਣੇ ਕੁਸ਼ਚਨ ਵੀ ਪੁੱਟ ਕਰ ਸਕਦੇ ਹੋ ਨੀਚੇ, ਅਤੇ ਆਪਾਂ ਨਾਲ ਨਾਲ ਪੜ੍ਹਦੇ ਵੀ ਰਹਾਂਗੇ ਅਤੇ ਤੁਹਾਡੇ ਡਾਊਟਸ ਆ ਉਹ ਵੀ ਕਲੀਅਰ ਹੁੰਦੇ ਰਹਿਣਗੇ। ਤਾਂ ਧੰਨਵਾਦ ਜੀ, ਮਿਲਦੇ ਹਾਂ ਆਪਾਂ 12 ਵਜੇ।